KRPI 1550 AM ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। 12:35 ਹੋ ਗਏ। ਸਤਨਾਸ਼ ਖੰਸੋ ਤਲਾਤੀਨ ਤਹਿਕਾਕ 12:35 9 ਸਤੰਬਰ ਵਰਾ 2021 ਦਾ ਵੀਰਵਾਰ ਹੈ। ਕਰੜਾ ਪੀਲੇ ਰੰਗ ਵਾਲਾ ਵੀਰਵਾਰ ਹੈ। ਬਦਾਣਾ ਉੱਡਦਾ ਅੱਜ ਤੇ ਨਾਲ ਹੀ 25 ਹੋ ਗਈ ਭਾਦੋ ਨਾਨਕ ਸੇ ਸੰਬੰਧ 553 ਜਮਾ ਹੀ ਨਿੱਘਾ ਸਵਾਗਤ ਹੈ। ਅੱਜ ਦੀ ਲੋਕ ਸਭਾ ਦੇ ਵਿੱਚ ਅਹਿਮ ਘਟਨਾਵਾਂ ਗੱਲਾਂ ਬਾਤਾਂ ਗੀਤ ਸੰਗੀਤ ਸੁਲਗ ਦੇ ਮਸਲਿਆਂ ਤੇ ਗੱਲਬਾਤ ਹੋਏਗੀ। ਐਬਸਫੋਰਡ ਮੈਕਸਕੀ ਤੇ ਫਰੇਜ਼ਰ ਕੈਨੀਅਨ ਦੇ ਵਿੱਚ ਦੀ ਰਾਈਡਿੰਗ ਦੇ ਵਿੱਚੋਂ ਕੰਸਰਵੇਟਿਵ ਦੇ ਉਮੀਦਵਾਰ ਬ੍ਰੈਡ ਬਿਸੋ ਦੀ ਗੱਲਬਾਤ ਕਰਨਗੇ। ਬ੍ਰੈਡ 2019 ਦੇ ਵਿੱਚ ਇੱਥੋਂ MP ਬਣਿਆ, 15 ਦੇ ਵਿੱਚ ਹਾਰਿਆ। ਬ੍ਰੈਡ ਬਿਸੋ ਨਾਲ ਗੱਲਬਾਤ ਕਰਾਂਗੇ। ਭਾਈਚਾਰੇ ਦੇ ਵਿੱਚ ਬ੍ਰੈਡ ਦੀ ਬਹੁਤ ਭੱਲ ਹੈ, ਲੋਕ ਪਸੰਦ ਕਰਦੇ ਨੇ। ਬ੍ਰੈਡ ਦੇ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਸਾਡੀ ਯੂਨਾਈਟਿਡ ਟਰੱਕਰਜ਼ ਐਸੋਸੀਏਸ਼ਨ ਵੀ ਸਰਗਰਮ ਹੋ ਗਈ ਤੇ ਵੋਟਾਂ ਦੇ ਵਿੱਚ ਕੀ ਹੋ ਰਿਹਾ 1:10 ਤੇ ਗਗਨ ਸਿੰਘ ਗੱਲਬਾਤ ਕਰਨਗੇ। ਫਿਰ ਅੱਗੇ ਤੋਰਾਂਗੇ ਕਹਾਣੀ ਪੈਸੇ ਦੀ ਤੇ ਸੁੱਖਾਂ ਦੀ ਗੱਲ ਕਿ ਸੁੱਖ ਨੇ ਜਿਹੜੇ ਪੈਸੇ ਡਾਲਰ ਨਾਲ ਆ ਜਾਂਦੇ ਨੇ, ਡਾਲਰਾਂ ਦੀ ਜਗ੍ਹਾ ਤੇ ਸੁੱਖਾਂ ਦੀ ਜਗ੍ਹਾ। ਇਹ ਕਹਾਣੀ ਕੀ ਹੈ? 144 247 1550 1844247155 ਔਨ 에ਅਰ ਨੰਬਰ ਰਹੇਗਾ। 12:38 ਹੋਏ ਆ। ਸਾਰਿਆਂ ਦਾ ਧੰਨਵਾਦ ਇੱਕ ਵਾਰ ਫੇਰ। ਉਹਨਾਂ ਦੀ ਬਹਿਸ ਨਾ ਮੁੱਕੀ, ਮੈਂ ਆਪਣੀ ਗੱਲ ਮੁਕਾ ਦਿੱਤੀ। ਉਹਨਾਂ ਦੀ ਬਹਿਸ ਨਾ ਮੁੱਕੀ, ਮੈਂ ਆਪਣੀ ਗੱਲ ਮੁਕਾ ਦਿੱਤੀ। ਹਨੇਰੇ ਦੇ ਸੱਥ ਤੇ ਚੰਨ ਦੀ ਮੂਰਤ ਬਣਾ ਦਿੱਤੀ। ਹਨੇਰੇ ਦੀ ਹਕੂਮਤ ਸੀ ਤੇ ਦਿੱਲੀ ਦਾ ਚੌਰਾਹਾ ਸੀ। ਉਹਨੇ ਸਿਰ ਵਾਰ ਕੇ ਆਪਣੀ ਸਦੀਵੀ ਲੋ ਜਗਾ ਦਿੱਤੀ। ਮੇਰੇ ਅਹਿਸਾਸ ਦੀ ਅਗਨੀ ਤੋਂ ਜਦ ਭੈ ਭੀਤ ਹੋ ਉੱਠੇ, ਉਹਨਾਂ ਦੇ ਵਰਕ ਤੇ ਉਕਰੀ ਮੇਰੀ ਕਵਿਤਾ ਜਲਾ ਦਿੱਤੀ। ਸਿਖਾਵੇਂ ਰਸਤਿਆਂ ਤੇ ਤੋਰ ਮੇਰੀ ਬਹੁਤ ਧੀਮੀ ਸੀ। ਭਲਾ ਕੀਤਾ ਤੁਸੀਂ ਜੋ ਅਗਨ ਰਾਹਾਂ ਵਿੱਚ ਵਿਛਾ ਦਿੱਤੀ। ਉਹ ਆਖਰ ਪਿਘਲਿਆ ਤੇ ਬਣ ਗਿਆ ਦਰਿਆ ਮੁਹੱਬਤ ਦਾ। ਮੈਂ ਐਸੀ ਅੱਗ ਉਸ ਪਰਬਤ ਦੇ ਸੀਨੇ ਵਿੱਚ ਲਗਾ ਦਿੱਤੀ। ਖੁਦਾ ਦਾ ਗੀਤ ਸੀ, ਉਸ ਦੇ ਹਰਫਾਂ ਵਿੱਚ ਉਤਰਨਾ ਸੀ। ਮੈਂ ਕੋਰੇ ਵਰਕ ਵਾਂਗੂ ਜ਼ਿੰਦਗੀ ਆਪਣੀ ਵਿਛਾ ਦਿੱਤੀ। ਮੇਰੇ ਪੱਲੇ 'ਚ ਪੈ ਗਏ ਤਾਰਿਆਂ ਦੇ ਫੁੱਲ ਕਿਰ ਕਿਰ ਕੇ। ਕਿਸੇ ਨੇ ਰਾਤ ਦੇ ਰੁੱਖ ਦੀ ਕੋਈ ਟਾਹਣੀ ਹਿਲਾ ਦਿੱਤੀ। ਮੈਂ ਉਸਦੇ ਚਰਨ ਛੂਹ ਕੇ ਆਪਣੀ ਚੁੰਨੀ ਫੈਲਾ ਦਿੱਤੀ। ਤੇਰੀ ਮਿੱਟੀ 'ਚੋਂ ਮਹਿਕਣ ਫੁੱਲ ਉਹਨੇ ਮੈਨੂੰ ਦੁਆ ਦਿੱਤੀ। ਤੇਰੀ ਮਿੱਟੀ 'ਚੋਂ ਮਹਿਕਣ ਫੁੱਲ ਉਹਨੇ ਮੈਨੂੰ ਦੁਆ ਦਿੱਤੀ। ਸੁਖਵਿੰਦਰ ਅਮਰਤ ਦੀਆਂ ਉਹੀ ਜਾਣੇ। ਬ੍ਰੈਡ ਬਿਸ ਦਾ ਨਾਂ ਤੁਸੀਂ ਵੇਖਿਆ? ਬ੍ਰੈਡ ਬਿਸ ਜਦ ਹੱਸਦਾ ਫੋਟੋਆਂ ਖਿਚਾਉਂਦਾ ਹੈ। ਮੈਸਕੀ ਦੇ ਵਿੱਚ ਜਨਮ ਹੋਇਆ 84 ਦੇ ਵਿੱਚ, 1984 ਦੇ ਵਿੱਚ, ਤੇ ਉਮਰ ਹਾਲੇ 37 ਵਰ੍ਹਿਆਂ ਦੀ ਹੈ ਬ੍ਰੈਡ ਦੀ। ਤੇ 2015 ਦੇ ਵਿੱਚ ਉਸਨੇ MP ਦੀ ਚੋਣ ਪਹਿਲੀ ਲੜੀ ਸੀ ਜਦ 30-31 ਵਰ੍ਹਿਆਂ ਦਾ ਸੀ। ਡੱਚ ਇਮੀਗ੍ਰੈਂਟਸ ਦੇ ਪਰਿਵਾਰ ਦੇ ਵਿੱਚੋਂ ਪੈਦਾ ਹੋਇਆ। ਬ੍ਰੈਡ ਬਿਸ ਨੇ ਭਾਈਚਾਰੇ ਦੇ ਵਿੱਚ ਬਹੁਤ ਜੜ੍ਹਾਂ ਡੂੰਘੀਆਂ ਕੀਤੀਆਂ। ਕਾਰਨ ਕੀ? ਤੇ ਭਾਈਚਾਰੇ ਲਈ ਖੜਦਾ ਐਕਸੈਸਿਬਿਲਿਟੀ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਪਿਛਲੇ ਦਿਨੀ ਕਿਸਾਨਾਂ ਦੇ ਚੱਲੇ ਸੰਘਰਸ਼ ਦੇ ਵਿੱਚ ਉਹਨੇ ਪਾਰਟੀ ਪਲੇਟਫਾਰਮ ਤੋਂ ਪਰਾਂ ਹਟ ਕੇ ਵੀ, ਪਾਰਟੀ ਦੇ ਹੱਕ ਤੋਂ ਪਰਾਂ ਹੋ ਕੇ ਵੀ ਆਮ ਲੋਕਾਂ ਦੇ ਹੱਕ 'ਚ ਗੱਲ ਕੀਤੀ। Hi Brad, thank you for joining. Hello sir, how's it going today? Very good, I'm very fine. Tell me about yourself. Mera naam Brad Visha. I'm 37 years old. I'm born and raised in Matsqui, which is now Abbotsford, British Columbia. I'm the husband to a beautiful wife and the blessed father of 2 young boys, and I am the Conservative candidate for the #1 riding in Canada, Mission Matsqui, Fraser Canyon. Thank you. You have to learn Punjabi now because you're always around Punjabi youngsters, Punjabi people, and I know in 2015, 2014 when I met you first time at the Indo-Canadian Workers Associations and Jodha Chakkal's house, and you were so shining and you are still shining. Let's get to business now. Tell me about, is there any checklist which should we do before get into politics? What should you do before you get into politics? Well, you know, I can speak to my own experience, and when I met you the first time and a lot of other people in the Punjabi community, it was about outreach. When I first started in politics, you know, I'm a Dutch Christian.
And Yes. I would go to the temple on a Sunday morning, and I would go, Sat Sri Akal, Mera Naam Brad Visa, I want to be your friend, I want to meet you. And I went to as many events as possible, and I went to as many homes as possible to earn people's trust. Earning people's trust is the number one thing you need to do in politics. It doesn't matter how much money you have. It doesn't matter what your parents did. It's all about working hard to get the trust of people. That is leadership, my friend, and that's what you need to do to be successful in politics. Speaking so many languages, Brad, this is a quality. I can speak a few languages, and you are learning Punjabi now. There is another candidate, and another politician in Abbotsford. He speaks so many Punjab towns and villages, but still community says he's not helping them. He's not deeply enriched with the community. You speak Punjabi, I admire it. Then how deep you have information of our community and our issues? Well, you know, when I got elected, I made a promise to everyone that I would be their voice in Ottawa and not Ottawa's voice in Mission, Matsqui, Fraser Canyon, Abbotsford, and Mission. And I said that I will stand up when you need me to stand up and push the issues. And that's why this Gora stood up and spoke about the farmer protest in the Punjab more than any MP in the entire country. I brought petitions forward, and I raised the issues my constituents were concerned about. And I went to local protests as well, and I stood with my constituents for human rights. And that is what you get with Brad Viss, someone who's going to walk alongside you, who's going to take your phone call, never change my number, who's going to work with you on the issues that matter. That's what I've done, and that's what I'm going to continue to do for Mission Matsqui, Fraser Canyon. And let's talk about those farmers' issues. And when you are getting away from party line, getting away from whip, I've been through it in 2019. Someone asked me if your party is not listening you, and what you will do. I say it will take me 5 hours to fly from Ottawa and come back to my constituency and ask my constituents will resign. And that fired back on me that we are not going to choose an MP who's going to resign on some issues. Getting away from party line, getting away from policies, getting away from party whip, and getting a petition, is there some consequences you have been through? You know what? I made it clear. I worked with my colleague Michael Chong, who's the foreign affairs critic, and I got permission, and I followed all the rules, and I said, this is what I'm going to say, and this is what I'm going to do. In the Conservative Party of Canada, we are the most diverse party. There's lots of different shades of blue. And if you follow the rules and you're open about what your objectives are, and if it's a community issue first and foremost, your job as a member of Parliament is to be a delegate of the communities you represent. And that's what I did. And I did not face any consequences for it. I just made sure that I let people know in advance what I was going to do. Brad, there is some sort of rumors, or there might be some issues with the all minorities being through while Harper was in government and Kenny was, and immigration issues. People were thinking that the Conservative are right-wing ideology against minorities. Is that right? No, that's completely false. And under Stephen Harper, at the time, our immigration levels were the highest they had ever been in Canada. And in this election, in our platform, we make a commitment to focus on some of the issues I heard the most about in the Punjabi community. And that is, first, fixing the family reunification program. This is a big problem in Canada. It takes too long, and it's not transparent enough for people to connect with their families once they've been in Canada. We need a more transparent process, and the Public Service of Canada needs to update its technological capacity
to handle the influx of cases that we have, to ensure that people here that want to bring their spouses to Canada can do that in a timely way. The second thing we're going to do is we're going to review the visitor visa process. For many people listening, you've gone through multiple applications to bring over a family for a funeral or a baptism or a big family event like the building of a new home, and you want to celebrate it with the people you love. I heard loud and clear that the system is not very fair because people do an application in good faith, and then it's rejected because they didn't cross their T or dot their I. So we're suggesting that we're going to digitize the process. We're going to make it much easier for families to apply for visitor visas and give them the opportunity when they make a simple mistake or they miss something, not to have to start the process all over again and wait 40 days or whatever the timeline is, but to have that done more quickly. That's a big commitment of the Conservative Party. And then finally on immigration, another thing I hear about, and you know this too, that so many people who have advanced degrees in India, advanced degrees in China, in some other countries in South America, they're not able to practice their profession here. We need to do better to ensure that skilled immigrants who come here actually have the ability and a pathway to practice their profession that got them into Canada in the first place. So this is a big issue. I don't think we're going to solve it overnight, but we need to start addressing skills recognition. And then finally, one more point. Big one out in my riding where we have lots of blueberries. Labor. Big problem with labor. We need to get more people into Canada to work on farms, to give our farmers reliable sources of labor, but we also need to look at pathways to citizenship for people that come here to work on a farm. Because, you know, Harjit, when my family came, do you know what they did? My grandparents, all four of them, were farm laborers, and they came to Canada from the Netherlands in the 1950s. They were all very, very poor. The country was destroyed, and they worked for 2 years for a farmer, and then after that 2 years, they could get their permanent residency and their citizenship. So we have a history of doing this in Canada already. So what the Conservatives is proposing is just looking at some common sense things that we can do to support new immigrants into Canada and make sure that we get people here that want to work and build Canada to be an even better place to live and raise a family. Okay, there's another issue, and it's very deep, troubling issue. Mr. Kenny started Super Visa. We were very happy on that time. Community was very happy. Our parents were waiting and lining up to lodge the application, and it was going on and on and on, and all government were fingering each other. Liberal was saying conservative, now conservative was gone, and now liberal government is saying again it's due to that. And those parents don't have any status, no medical, no PR, and we get in the house in the evening, we look in their eyes, are they okay? No issue with their health. If they got something, we were so worried where we will take them. Insurance money is not enough. How do you fix that? That's big backlog. Canada's Conservatives recognize that many new Canadians, they want to bring their family members to join them, and we still stand by the Super Visa program. But we need to allow those coming to Canada on a Super Visa to purchase health insurance from the government of their province or territory on a cost recovery basis where the provincial or territorial government wishes to offer this option. So what the Conservatives are saying is that we want to do something similar to what we do for foreign students. They get into the public plan. We want to do that for parents coming on Super Visas. And the commitment of Erin O'Toole is to work with the provinces and territories to make that a reality. And we also want to address the Super Visa by allowing family members of Canadians to come and live in Canada for up to 5 years without permanent status, renewing their stay for additional time where appropriate, provided that they purchase the health insurance. So we know that the program needs some adjustments,
and it's right in our platform. We're committed to addressing the biggest problem people have with the program, and that's the cost of health insurance. Okay, the politics is a very bumpy road. It's not simple. The money even the MP is making and issues, the phone is ringing. Anyone he have some issue, he call you. You are accessible. That's what your all constituents are saying. Yeah. So, how are these from 19 to 21 while you were in office? What are your experience in last 2 years? Well, the biggest thing that I focused on when I got elected is making sure that I had a very efficient and functioning office. I make sure that everyone that comes in receives equal and fair treatment. I make sure that I have a staff member, Sukhpreet Kang, who speaks fluent Punjabi and can help people. We give no-nonsense support, that meaning we stick to all the guidelines put forward by the government, and we work very, very hard to push on all issues where the government has failed people, especially on visas. In addition, I've allocated new resources since I was elected to make sure that my office is present in all corners of the riding, and I've run a mobile office up through the Fraser Canyon since I was elected. Because at the end of the day, the most important thing that I do as an MP is to make sure that people know that when they need help, I'm there to help them. And admittedly, sometimes an MP can't do what people want, but you need to be able to communicate that in a compassionate and fair way. Now, COVID, of course, made things difficult for every member of Parliament across Canada and to connect with people because we were on lockdown. In my riding, I couldn't even travel to the northern communities unless on essential business. So what I also did was I started doing biweekly emails to my constituents, and I started doing paper surveys that were sent to every household on a very regular basis to ensure that people had the opportunity to give feedback to Brad Viss, and I could hear their constructive criticism and their positive criticism to make sure that I always had the back of my constituents. But I'm proud of my record, and I'm proud of the work that I've done to uplift everyone in my community, to fight on agricultural issues, to fight, to support people on immigration problems, and to be there to raise important issues like the farmers' protests as well. Okay, there's another issue lingering in community that the MP have power to write a support letter in order to get a visit visa. After get a visit visa letter from MP's office, which they are obliged to do, we are just feeling like we are being bought by that MP, and they are like this always, that if Brad is not there, I won't get a visit visa. Is that right, that MP have that much power? They can get anyone a visit visa from India? No. The visitor visas, first and foremost, the independent officials who review visitor visas make a determination. In the guidelines set by the Liberal government, they said that visitor visa letters from an MP are usually only very useful when there's been discrepancies in previous applications or where there's a pressing issue to get a visa fast-tracked, say for a funeral, for example. The most important thing when you do a visitor visa application is to make sure that you provide all the supporting documentation and that you have flights booked and that you have enough money in your bank account. So my office has always done that. Brad, hold on the line. Hi, Brad. Please continue. What I was saying is that I give everyone equal treatment and service in my office, and I follow all the guidelines set by Immigration Canada related to letters. But almost for anyone that comes into my office, if they're asking for me to flag their file to make sure that it's being processed in a timely way, I generally almost always oblige to make sure
that people have an email letter from their member of parliament. It's a simple thing to do to give people a lot of assurances, but the most important thing to do on a visitor visa application is to make sure that the individual wanting to come to Canada has the appropriate financial means to cover a trip, or do they have a family member in Canada able to sponsor them and cover the costs. And I work with all people that come into my office to make sure that that information is communicated. That's the most important. Here's another ritual. I wanted to discuss with you that I don't get much elected officials on my show. I don't know why. Maybe tough questions. There's another ritual in the community. The person who has deep pockets, he can be MLA, MP, or councillor anywhere. Need a party place, some drinks, some non-veg, and dance, and he will get the votes. Is that right? Do you do? Can you ask you do that all again? I'm not quite sure what you're getting at. Mm-hmm. Can you just repeat that? I couldn't hear you clearly there. Sorry, I was trying to say, Brad, that another thing we got in the community, people who is rich, have deep pockets, and he can spend lots on beyond election Canada budget line from side, partying, and put his influence on the voters that I'm rich. Is there something to do to get elected MP? Well, you know, in Canada, we have the Elections Canada Act, and anyone spending outside of the budget set forward by Elections Canada is committing a crime if the purpose of those funds are being used to promote a candidate. All expenses must go through a registered financial agent, and they must adhere to the very strict guidelines. Canada is one of the best countries in the world because it doesn't matter if you're rich or poor, how much money your mom or dad had. All candidates must spend the same amount of money. And if you're not doing that, you're breaking the rules. And that is not the Canadian way. All people come to Canada from all over the world. A lot from India, and in my family, because you know my wife is Filipino. They come to Canada because they love our democracy. They love our Constitution, which is about peace, order, and good government. And all Canadians, and especially immigrants who came from countries where those principles are not upheld in the same way, they value our democracy because they know it's really run by the people at the end of the day, that the taxpayer, the men and women going to work every day, are the ones making the final decision. So any individual who thinks they can throw money around to get someone elected, that's not the Canadian way, and that's a crime. We were trying, I was trying my best to ask whatever I have in mind. Is there anything I didn't ask you? Would like to say something at the closing? You know, Mr. Gill, at the end of the day, I am so honored to be the MP for Mission Matsqui Fraser Canyon. I love all of my constituents, and I do my very best to stand up for them every single day, to work for them day in and day out, to bring their issues to Ottawa, to raise their voices, and to be present in the community when I'm not serving them in Canada's Parliament. I'm seeking my second term. It's my third election, to earn people's trust, to continue doing that great work, to walking alongside all my brothers and sisters in Abbotsford, Mission, Agassiz, Harrison Hot Springs, Yale, Boston Bar, Ashcroft, Cache Creek, Lillooet, and the Bridge River Valley. This riding is beautiful. It's the #1 place in Canada, and I love every corner of it, and I love every constituent, and I want to keep fighting for them because the best days are to come. Canada is the greatest country on earth, and we are so blessed. And I am so honored to do the work that I do, to serve people and to live life alongside them. Thank you, my friend. Thank you, Mr. Biss, and best wishes, and hope you will do more better in coming years, whether you are elected or not. The public servant should be along public, as you did in 2015. You lost the election, but you still part of community everywhere. Whenever
wherever it was in Abbotsford, a public gathering which I attended, you were there. This is something I give you from my personal account. Best wishes again. Thank you. Thank you so much, and thank you for having me on the program today, and I'm really honored to be here. Thank you. ब्रैड दिस गल कर रहे थे जी एक ਭਲਿੰਦਰਪਾਲ ਸਿੰਘ ਉਹਨਾਂ ਨੇ ਕੰਸਟੀਟਿਊਸ਼ਨ ਤੇ ਹੁਣ ਪ੍ਰਿੰਸੀਪਲ ਰਹਿੰਦੇ ਆ ਉਹਨਾਂ ਨੇ ਇੱਕ ਪਰਸਨਲ ਸਵਾਲ ਵੀ ਕਿਹਾ ਕਹਿੰਦਾ ਪੁੱਛਿਓ ਬ੍ਰੈਡ ਨੂੰ ਹਾਲੇ ਵੀ ਕਿਰਾਏ ਦੇ ਘਰ 'ਚ ਰਹਿੰਦਾ ਕਦ ਆਪਣਾ ਘਰ ਇਹਨੇ ਬਣਾਉਣਾ ਮੇਰੇ ਲਈ ਉਹ ਖਾਸਾ ਪਰਸਨਲ ਸੀ ਪੁੱਛਣਾ ਪਰ ਮੈਂ ਸਵਾਲ ਭਲਿੰਦਰ ਦਾ ਤੁਹਾਡੇ ਸਨਮੁਖ ਕਰ ਰਿਹਾ ask him he don't have his own house he live in a rental house when he gonna buy a new house ਇਹ ਜਿਹੇ ਵੀ MP ਨੇ ਜਿਹੜੇ ਕਮਿਊਨਿਟੀ ਨੂੰ ਸਰਵ ਕਰਦੇ ਆ ਤੇ ਜਿੰਨਾ ਜਿਹੜਾ ਕੁਛ ਉਹ ਤੋਂ ਪੁੱਛ ਸਕਦਾ ਸੀ ਮੈਂ ਪੁੱਛਿਆ ਸਭ ਤੋਂ ਵੱਡੀ ਗੱਲ ਇਹ ਹੈ ਮੈਨੂੰ ਇਹ ਪਤਾ ਇੰਟਰਨਲੀ ਵੀ ਪਾਰਟੀ ਪਲੇਟਫਾਰਮ ਤੋਂ ਪਰਾਂ ਹਟ ਕੇ ਕਿਉਂਕਿ ਕੰਜ਼ਰਵੇਟਿਵ ਪਾਰਟੀ ਜਿਵੇਂ ਪਹਿਲਾਂ ਪਤਾ ਹਰ ਪਰੂਣੀ ਬੀਜੇਪੀ ਦੇ ਬਹੁਤ ਕਲੋਜ਼ ਰਹੇ ਨੇ ਹੁਣ ਵੀ ਉਹਨਾਂ ਨੇ ਬਣਾਈ ਹੋਈ ਹੈ ਸਟ੍ਰੈਟੇਜਿਕ ਅਲਾਈਅੰਸ ਜਿਹਦੇ ਚੋਂ ਕੰਮ ਕਰਦੇ ਨੇ ਮੋਸਟਲੀ ਪ੍ਰਾਈਮ ਮਿਨਿਸਟਰ ਇਸ ਤਰ੍ਹਾਂ ਬਣਾ ਲੈਂਦੇ ਟਰੂਡੋ ਹੋਣੀ ਵੀ ਬਣਾਉਣਗੇ ਕੱਲ ਨੂੰ ਜਦ ਹਟਣਗੇ ਸੋ ਪਰ ਫੇਰ ਵੀ ਕਿਸਾਨਾਂ ਦੇ ਹੱਕ 'ਚ ਖੜਨਾ ਬ੍ਰੈਡਵਿਸ ਦੇ ਹੱਕ 'ਚ ਆਉਂਦਾ ਸਿਰ ਸੁੱਟ ਕੇ ਉਹਨੇ ਕੰਮ ਕੀਤਾ 15 ਦੇ ਵਿੱਚੋਂ ਹਾਰਿਆ ਸੀ ਜਤੀ ਸਿੱਧੂ ਹੋਣਾ ਤੋਂ ਪਰ ਕਮਿਊਨਿਟੀ 'ਚੋਂ ਬਾਹਰ ਨਹੀਂ ਨਿਕਲਿਆ 19 'ਚ ਉਹਨਾਂ ਨੇ ਜਤੀ ਸਿੱਧੂ ਨੂੰ ਹਰਾਤਾ ਫਿਰ ਤੇ ਇਹੀ ਜਿਹੜੀ ਗੱਲ ਹੈ ਵੀ ਇਸੇ ਤਰ੍ਹਾਂ ਹੀ ਇਹਦਾ ਹੀ ਨਾਂ ਹੈ ਜਿਹੜਾ ਆਪਣੇ ਜਿਹੜਾ ਰਾਜਨੀਤੀ ਦਾ ਤੇ ਉਹਨਾਂ ਦਾ ਲਿਬਰਲ ਦੇ ਗੀਤ ਗਰੇਵਾਲ ਨੇ NDP ਦੇ ਲਿਨ ਪੈਰਨ ਨੇ ਅੱਜ 37% ਤੇ ਬ੍ਰੈਡਵਿਸ ਹੈ +-7 38% ਤੇ ਗੀਤ ਗਰੇਵਾਲਾ +-6% 23% ਤੇ NDP ਹੈ +-6%। ਸੋ ਆਹ ਅੱਜ ਦੀ 338 ਦੀ ਜਿਹੜੀ ਪੋਲ ਹੈ ਬਾਕੀ ਵੋਟਾਂ ਤੱਕ ਕਿਵੇਂ ਹੁੰਦਾ ਉਹ ਪਤਾ ਲੱਗਾ ਵੋਟਾਂ ਪਾਉਣ ਤੇ ਵਪਾਰਕ ਸੰਦੇਸ਼ਾਂ ਤੋਂ ਬਾਅਦ ਗਗਨ ਸਿੰਘ ਨਾਲ ਗੱਲ ਕਰਦੇ ਪਾਰਟੀਆਂ ਦੇ ਵਾਅਦੇ ਜਿਹੜੇ ਨੇ ਇਲੈਕਸ਼ਨ 'ਚ ਉਹਨਾਂ ਦੀ ਵੀ ਮੈਂ ਗੱਲ ਕਰਦਾ ਪਹਿਲਾਂ ਗਗਨ ਸਿੰਘ ਉਹਨਾਂ ਨਾਲ ਗੱਲ ਕਰ ਲਵਾਂ ਕਿ UTA ਵਾਲੇ ਕੀ ਕਹਿੰਦੇ ਨੇ ਵਾਅਦੇ ਹੁਣੇ ਹੀ ਬਲਦੀਪ ਸਿੰਘ ਝੰਡ ਉਹਨਾਂ ਨੇ ਇੱਕ ਫੇਸਬੁੱਕ ਤੇ ਲੇਖ ਲਿਖਿਆ ਮੇਰੇ ਤੱਕ ਪਹੁੰਚਿਆ ਉਹ ਕਹਿ ਰਹੇ ਨੇ ਕਿ NDP ਫੈਡਰਲ ਲਿਬਰਲ ਕਹਿੰਦੇ ਤੇ ਮੈਡੀਕਲ ਸਕੂਲ ਖੋਲ ਦਿਆਂਗੇ ਇੱਕ ਸਰੀ 'ਚ ਅੱਛਾ ਹੁਣ ਮੈਡੀਕਲ ਸਕੂਲ ਖੋਲ ਦਿਆਂਗੇ ਤੇ ਨਾਲ ਹੀ NDP ਨੇ ਵੀ ਵਾਅਦਾ ਕੀਤਾ 2020 ਦੀਆਂ ਇਲੈਕਸ਼ਨਾਂ 'ਚ ਵੀ ਅਸੀਂ ਇੱਕ ਮੈਡੀਕਲ ਸਕੂਲ ਖੋਲਣਾ ਜਿਹੜਾ 23 ਤੇ 24 ਦੇ ਵਿੱਚ 1200 ਤੋਂ 1300 ਨਰਸਾਂ ਤਿਆਰ ਕਰਿਆ ਕਰੂ 4 ਸਾਲਾਂ 'ਚ ਹੁਣ ਨੂੰ ਤੇ ਹੁਣ SFU ਕੈਂਪਸ ਦੇ ਵਿੱਚ ਮੈਡੀਕਲ ਸਕੂਲ ਖੋਲ੍ਹਣ ਲਈ ਫੈਡਰਲ ਲਿਬਰਲ ਪਾਰਟੀ ਨੇ ਕਹਿਤਾ ਹੁਣ ਦੋਨੇ ਸਲਾਹ ਕਰਕੇ ਅੱਜ ਛੇਤੀ ਦੱਸਣਗੇ ਲੋਕਾਂ ਨੂੰ ਵੀ ਦੋਨਾਂ ਦਾ ਰਲਮਾ ਹੀ ਖੋਲ੍ਹਣਾ ਹੈ ਕਿ ਜਾਂ ਦੋ ਖੋਲ੍ਹਣਗੇ ਇੱਕ ਤਾਂ BC NDP ਨੇ ਖੋਲ੍ਹਣਾ ਜਿਹੜਾ 23-24 ਚੱਲੂ ਇੱਕ ਫੈਡਰਲ ਲਿਬਰਲ ਪਾਰਟੀ ਨੇ ਕਹਿਤਾ SFU 'ਚ ਅਸੀਂ ਖੋਲ੍ਹਣਾ ਦੋ ਖੋਲ੍ਹਣੇ ਨੇ ਜਾਂ ਇੱਕ ਖੋਲ੍ਹਣਾ ਕਿਰਪਾ ਕਰਕੇ ਜਿਹੜਾ ਉਹ ਦੱਸਣ NDP ਵਾਲਿਆਂ ਤਾਂ ਚਲੋ ਹੁਣ ਕੀ ਦੱਸਣਾ ਹੈ ਉਹ ਤਾਂ 23-24 'ਚ ਦੱਸਣਗੇ ਉਹ ਤਾਂ ਮੈਜੋਰਿਟੀ 'ਚ ਬੈਠੇ ਨੇ ਤੇ ਜਿਹੜਾ ਅੱਜ ਪਹਿਲੇ ਪ੍ਰੋਗਰਾਮ ਦੇ ਵਿੱਚ ਕਿਰਾਏਦਾਰ ਤੇ ਮਾਲਕ ਮਕਾਨਾਂ 'ਚ ਲੋਕ ਜਿੰਨੇ ਦੁਖੀ ਸੀ ਇੱਕ ਕਮਿਊਨਿਟੀ ਦੇ ਵਿੱਚੋਂ ਇੱਕ ਸ਼ਹਿਰ ਦੇ ਵਿੱਚੋਂ 5 MLA ਚੁਣੇ ਹੁਣ 2 ਕੈਬਨਿਟ ਮਿਨਿਸਟਰ ਹੁਣ ਸਰੀ ਤੇ ਡੈਲਟਾ 'ਚ ਦੇ ਲੋਕ ਤਰਾ ਕਰਦੇ ਹੋਣ ਰਾਜਨੀਤੀ ਮੁੱਕੇ ਤਾਂ ਲੋਕਾਂ ਦੇ ਕੰਮ ਹੋਣ ਗਗਨ ਸਿੰਘ ਜੀ ਤੁਹਾਡਾ ਸਵਾਗਤ ਸਤਿ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀ ਜੀ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ ਧੰਨਵਾਦ ਮੈਂ ਲੱਗਿਆ ਹੋਇਆ ਸੀ ਇੱਕ ਬਲਦੀਪ ਸਿੰਘ ਝੰਡ ਉਹਨਾਂ ਦੀ ਗੱਲ ਕਰਨ ਤੇ ਬਲਜਿੰਦਰ ਸਿੰਘ ਸਿੰਘਾ ਨੇ ਭੇਜਿਆ ਸੀ ਮੈਨੂੰ ਵੀ ਲਿਬਰਲ ਵਾਲੇ ਕਹਿੰਦੇ ਇੱਕ ਸਕੂਲ ਮੈਡੀਕਲ ਹੋਰ ਖੋਲ ਦਾਂਗੇ BC NDP ਨੇ ਵੀ ਇੱਕ ਸਕੂਲ ਹੋਰ ਖੋਲ੍ਹਣ ਨੂੰ ਕਿਹਾ ਮੈਡੀਕਲ ਸਕੂਲ 2 ਹੋ ਜਾਣਗੇ ਸਰੀ 'ਚ ਤੇ ਹਸਪਤਾਲ ਇੱਕ ਹੈ ਉਸ ਤੋਂ ਬਾਅਦ ਤੁਹਾਨੂੰ ਵੀ ਕਹਿ ਕੇ ਗਏ ਸੀ NDP ਵਾਲੇ ਜਦ ਪਾਰਟੀ ਤੋਂ ਬਾਹਰ ਸੀ ਕਿ ਅੱਧੇ ਘੰਟੇ 'ਚ ਨਿਬੇੜ ਦਿਆਂਗੇ ਕੰਮ ਤੁਹਾਡੇ ਸਾਰੇ ਮਸਲੇ ਹੁਣ ਕੀ UTA ਕੀ ਕਹਿੰਦੀ ਹੈ ਇਹਨਾਂ ਵੋਟਾਂ 'ਚ UTA ਜੀ ਬੜਾ ਫਨੀ ਹੋਊਗਾ ਇੱਕ ਚੀਜ਼ ਚਾਹੇ ਚਲੋ ਗਾਇਕ ਨੂੰ ਕੋਈ ਲਾਈਕ ਕਰਦਾ ਜਾਂ ਨਹੀਂ ਕਰਦਾ ਅੱਜ ਦੀ ਡੇਟ ਦੇ ਵਿੱਚ ਪਰ ਉਹਦਾ ਇੱਕ ਗਾਣਾ ਆਇਆ ਸੀ ਬਸ ਰਹਿਣ ਦੇ ਛੇੜਨਾ ਦਰਦਾਂ ਨੂੰ ਅਸੀਂ ਉਹ ਜਗ੍ਹਾ ਤੇ ਹੁਣ ਬੈਠੇ ਹੋਏ ਜੀ
ਪਰ ਜੇ ਕੁਛ ਜ਼ਿਆਦਾ ਬੋਲਦੇ ਆ ਤਾਂ ਵੀ ਰਾਜਨੀਤਿਕ ਔਖੇ ਆ, ਜੇ ਨਹੀਂ ਬੋਲਦੇ ਤੇ ਜਿਹੜਾ ਆਪਣੇ ਭਾਈਆਂ ਦਾ ਨੁਕਸਾਨ ਹੁੰਦਾ ਆ ਉਹ ਦਿਸ ਰਿਹਾ ਜੀ। ਸੋ ਅੱਜ ਜਿਸ ਮੁਕਾਮ ਤੇ ਅਸੀਂ ਖੜੇ ਆ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੁਣੌਤੀ ਹੁੰਦੀ ਹੈ। ਕਦੇ ਕਮਿਸ਼ਨਰ ਸੂਤ ਨਹੀਂ ਆਉਂਦਾ ਪ੍ਰੋਵਿੰਸ ਵਾਲਾ, ਕਦੇ ਕੋਈ MLA ਗੁੱਸੇ ਹੋ ਗਿਆ, ਕੋਈ ਮੰਤਰੀ ਗੁੱਸੇ ਹੋ ਗਿਆ, ਕਦੇ ਫਿਰ ਕਈ ਵਾਰੀ ਇਹ ਵੀ ਹੋ ਜਾਂਦਾ। ਗਿੱਲ ਸਾਹਿਬ ਜਦੋਂ ਸਮਾਂ ਆਊਗਾ ਜ਼ਰੂਰ ਦੱਸਾਂਗੇ, ਉਹ ਕੋਰਟ ਦੇ ਪ੍ਰੋਸੀਜਰ ਦੇ ਵਿੱਚ ਜ਼ਰੂਰ ਐਤਕੀ ਇੱਕ ਕੇਸ ਲੈ ਕੇ ਜਾਵਾਂਗੇ ਜਿਹਦੇ ਵਿੱਚ ਕਿਸੇ ਚੁਣੇ ਹੋਏ ਨੁਮਾਇੰਦੇ ਨੇ, ਜਿੱਦਣ ਉਹ ਬਾਹਰ ਆ ਗਿਆ ਤਾਂ ਸਾਰਾ ਬਾਹਰ ਹੀ ਆਊਗਾ, ਪਰ ਉਹ ਦੱਸਾਂਗੇ ਐਤਕੀ। ਅੱਜ ਤੱਕ ਚੁੱਪ ਰਹੇ ਆ ਬਹੁਤ, ਫਿਰ ਦੱਸਾਂਗੇ ਵੀ ਬਿਊਰੋਕ੍ਰੇਸੀ 'ਚ ਕਿੱਦਾਂ ਦਖਲਅੰਦਾਜ਼ੀ ਕਰਦਾ ਤੇ ਆਪਣੇ ਜਿਹੜੇ ਸਪੋਰਟਰਾਂ ਲਈ ਕੀ ਹੁੰਦਾ। ਵੀ ਫੈਡਰਲ ਵਾਲੇ ਜੇ ਇੱਕ ਇਕੱਠੇ ਸਮੂਹ ਦਾ ਕੋਈ ਕੰਮ ਕਰਾਉਣਾ ਹੋਵੇ ਫੇਰ ਤਾਂ ਕਹਿੰਦੇ ਵੀ ਨਹੀਂ ਭਾਈ ਉਹ ਪ੍ਰੋਵਿੰਸ ਦੀ ਜੂਰਿਸਡਿਕਸ਼ਨ ਆ, ਵੀ ਅਸੀਂ ਨਹੀਂ ਕਰ ਸਕਦੇ। ਪ੍ਰੋਵਿੰਸ ਵਾਲੇ ਨਾਲ ਗੱਲ ਕਰਦੇ, ਉਹ ਮੰਤਰੀ ਇੱਕ ਕਹਿੰਦਾ ਵੀ ਜਿਹੜਾ ਨਵਾਂ ਬਣਿਆ ਉਹ ਕਹਿੰਦਾ ਨੋ, ਕਮਿਸ਼ਨਰ ਦਾ ਕਹਿੰਦਾ ਉਹ ਇੰਡੀਪੈਂਡੈਂਟ ਹੈ, ਉਹ ਆਪ ਦਾ ਕਰਦਾ। ਪਰ ਜਿੱਦਣ ਕਿਸੇ ਫੈਡਰਲ ਦੇ ਕਿਸੇ ਸਪੋਰਟਰ ਦਾ ਕੋਈ ਕੰਮ ਹੁੰਦਾ ਫਿਰ ਉਹ ਪ੍ਰੋਵਿੰਸ ਦੇ ਵਿੱਚ ਆ ਕੇ ਜਿਹੜੇ ਕਮਿਸ਼ਨਰ ਨੂੰ ਕਹਿੰਦੇ ਵੀ ਅਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ, ਸਾਰੇ ਛਿੱਕੇ ਟੰਗ ਕੇ ਸਾਰੇ ਰੂਲਸ ਤੇ ਫਿਰ ਉਹ ਆਪਣੇ ਸਪੋਰਟਰਾਂ ਦਾ ਜਿੱਦਾਂ ਟੇਢੀ ਉਂਗਲ ਕਰਕੇ ਫਿਰ ਉਹ ਜਦੋਂ ਘਿਓ ਕੱਢਦੇ ਆ, ਉਹ ਬਹੁਤ ਛੇਤੀ ਜਿੱਦਣ ਵੀ ਸਾਨੂੰ ਹੁਣ ਅਗਲੀ ਉਹਦੀ ਹੀਅਰਿੰਗ ਮਿਲੀ ਉਸ ਕੇਸ ਦੀ, ਉਹ ਜ਼ਰੂਰ ਅਸੀਂ ਪਰਸੂ ਕਰਾਂਗੇ। ਪਰ ਜਿਹੜੀ ਗੱਲ ਹੈ ਅੱਜ ਜਿਹੜੀ ਅਸੀਂ ਮੀਡੀਆ ਰਿਲੀਜ਼ ਕੱਢੀ ਸੀ ਆਉਣ ਵਾਲੇ ਫਰਵਰੀ 1 ਤੋਂ ਜੀ, ਪੋਰਟ ਆਫ ਵੈਨਕੂਵਰ ਕਹਿੰਦਾ ਵੀ ਤੁਸੀਂ ਜਿਹੜਾ ਵੀ ਟਰੱਕ ਲੈ ਕੇ ਆਉਣਾ 1 ਫਰਵਰੀ 2022 ਤੋਂ ਬਾਅਦ ਵੀ ਉਹ 10 ਸਾਲ ਤੋਂ ਪੁਰਾਣਾ ਨਹੀਂ ਚੱਲਣਾ। 2 ਸਾਲਾਂ ਵਾਲਿਆਂ ਨੂੰ ਥੋੜੀ ਜਿਹੀ ਉਹਨਾਂ ਨੇ ਦਿੱਤੀ ਆ ਵੀ ਠੀਕ ਆ, ਤੁਸੀਂ 2011 ਤੇ 12 ਵਾਲਿਆਂ ਨੂੰ ਕਹਿਤਾ ਵੀ ਤੁਹਾਡੀ ਇੱਕ ਅਸੀਂ ਇੰਸਪੈਕਸ਼ਨ ਕਰਾਵਾਂਗੇ, ਉਹ 24 ਮਹੀਨਿਆਂ ਲਈ ਚੱਲਣਗੇ, ਬਾਕੀ ਦੇ ਜਿੰਨੇ ਸਾਰੇ ਨਵੇਂ ਟਰੱਕ ਲੈ ਕੇ ਆਵੋ। ਜਦੋਂ ਉਹਨਾਂ ਨੂੰ ਪੁੱਛਦੇ ਆ ਵੀ ਇਹ ਕੌਣ, ਇਹਦਾ ਖਰਚਾ ਕੌਣ ਕਰੂ, ਉਹਨੇ ਸਾਨੂੰ ਨਹੀਂ ਪਤਾ ਵੀ ਅਸੀਂ ਤਾਂ ਆਹ ਰੂਲ ਜਿਹੜਾ ਉਹ ਲਾਅ ਬਣਾ ਦਿੱਤਾ ਆ। ਬਣਾਇਆ ਕਿਸ ਚੀਜ਼ ਦੇ ਲਈ ਆ, ਉਹ ਹੈਗਾ ਜੀ ਬਈ ਕਹਿੰਦੇ ਅਸੀਂ এনवायरमेंट ਦੇ ਲਈ ਨੂੰ ਬਚਾਉਣ ਦੀ ਖਾਤਰ ਇਹ ਤੁਹਾਡੇ ਤੇ ਇਹ ਨਵਾਂ ਇੱਕ ਜਿਹੜਾ ਲਾਅ ਜਿਹੜਾ ਉਹ ਥੋਪ ਰਹੇ ਆ। ਸੋ ਜਿਹੜਾ ਪੋਰਟ ਆਫ ਵੈਨਕੂਵਰ ਇਹ ਲਾਅ ਬਣਾ ਰਿਹਾ ਆ, ਉਹ ਆਪਣੇ ਕੁਰਸੀ ਥੱਲੇ ਨਹੀਂ ਸੋਟਾ ਫੇਰ ਕੇ ਦੇਖਦਾ ਵੀ ਇਹੀ ਪੋਰਟ ਸਾਲਾਨਾ 6.7 ਬਿਲੀਅਨ ਮੀਟ੍ਰਿਕ ਟਨ ਦੇ ਬਰਾਬਰ ਜਿੰਨੀ ਕਾਰਬਨ ਡਾਈਆਕਸਾਈਡ ਜਿੰਨੇ ਚ ਬਣਦੀ ਆ, ਉਨਾ ਕੋਲਾ ਵੈਨਕੂਵਰ ਦੇ ਪਾਣੀਆਂ ਤੋਂ ਐਕਸਪੋਰਟ ਹੁੰਦਾ ਹਰ ਸਾਲ। ਤੇ ਜੇ 6.7 ਬਿਲੀਅਨ ਨੂੰ ਆਪਾਂ ਜੇ ਕੈਲਕੂਲੇਟ ਕਰਕੇ ਦੇਖੀਏ ਤਾਂ ਲੱਖਾਂ ਹੀ ਕਾਰਾਂ, ਹਜ਼ਾਰਾਂ ਟਰੱਕ ਉਨਾ ਪੋਲਿਊਸ਼ਨ ਨਹੀਂ ਕਰਦੇ ਜਿੰਨਾ ਇਹ ਕੱਲਾ ਕੋਲਾ ਕਰਦਾ ਹੈ। ਜਦੋਂ ਉਹਦੇ ਬਾਰੇ ਸਵਾਲ ਪੁੱਛਦੇ ਆ ਕੋਈ ਜਵਾਬ ਨਹੀਂ ਆਉਣਾ। ਜੇ ਰਾਜਨੀਤਿਕਾਂ ਨੂੰ ਪੁੱਛਦੇ ਆ ਉਹ ਕਹਿੰਦੇ ਵੀ ਨਹੀਂ ਸਾਡੇ ਕੋਲ ਕੋਈ ਲਾਅ ਹੈ ਨਹੀਂਗਾ ਜਿਹਦੇ ਥੱਲੇ ਅਸੀਂ ਪੋਰਟ ਆਫ ਵੈਨਕੂਵਰ ਦੇ ਵਿੱਚ ਦਖਲਅੰਦਾਜ਼ੀ ਕਰੀਏ। ਫਿਰ ਸਾਨੂੰ ਪਿਛਲੇ 4 ਮਹੀਨੇ ਹੋ ਗਏ ਲਗਾਤਾਰ ਲੱਗਿਆਂ ਨੂੰ ਆਪਣੇ ਵਕੀਲਾਂ ਦੀਆਂ ਟੀਮਾਂ ਦੇ ਨਾਲ ਕੋਈ ਨਾ ਕੋਈ ਹੱਲ ਕੱਢਣ ਦੇ ਲਈ। ਸੋ ਸਾਡੇ ਵਕੀਲਾਂ ਨੇ ਇੱਕ ਹੱਲ ਕੱਢ ਦਿੱਤਾ। ਸੋ ਉਹ ਹੈਗਾ ਕੈਨੇਡਾ ਦੇ ਵਿੱਚ ਇੱਕ ਜਿਹੜੀ ਪਾਰਲੀਮੈਂਟਰੀ ਕਮੇਟੀ ਦੇ ਕੋਲ ਸਟੈਚੂਟਰੀ ਇੰਸਟਰੂਮੈਂਟਸ ਐਕਟ ਕਹਿੰਦੇ ਆ ਉਹਨੂੰ, ਜਿਹਦੇ ਅਧੀਨ ਫੈਡਰਲ ਸਰਕਾਰ ਜਿਹੜੀ ਆ ਪੋਰਟ ਆਫ ਵੈਨਕੂਵਰ ਦੇ ਨਿੱਜੀ ਕੰਮਾਂ ਦੇ ਵਿੱਚ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਸਕਦੀ ਆ। ਤੇ ਇਹ ਦਖਲਅੰਦਾਜ਼ੀ 2005 ਦੇ ਵਿੱਚ ਜਦੋਂ ਸਟ੍ਰਾਈਕ ਹੋਈ ਸੀ ਉਸ ਟਾਈਮ ਤੇ ਇਹੀ ਫੈਡਰਲ ਸਰਕਾਰ ਨੇ ਦਖਲਅੰਦਾਜ਼ੀ ਕਰਕੇ ਆਰਡਰ ਇਨ ਕਾਉਂਸਲ ਜਿਹੜਾ ਆ ਉਹ ਲਾਗੂ ਕੀਤਾ ਸੀ ਇਸੇ ਹੀ ਪੋਰਟ ਦੇ ਉੱਪਰ। ਸੋ ਅੱਜ ਅਸੀਂ ਕਿਸੇ ਨੂੰ ਵੀ ਚੰਗਾ ਜਾਂ ਮਾੜਾ ਉਹ ਜੋ ਵੀ, ਕਿਉਂਕਿ ਇਲੈਕਸ਼ਨ ਦਾ ਟਾਈਮ ਆ, ਮੈਂ ਔਨ 에ਅਰ ਕਹਿਣਾ ਜੀ ਅਸੀਂ ਕਿਸੇ ਦੇ ਖਿਲਾਫ ਨਹੀਂ, ਕਿਸੇ ਦੇ ਹੱਕ ਦੇ ਵਿੱਚ ਨਹੀਂ, ਹਰੇਕ ਨੇ ਆਪੋ ਆਪਣਾ ਦੇਖ ਕੇ ਉਹ ਚੱਲੇ। ਪਰ ਹਾਂ ਅਸੀਂ ਰਾਜਨੀਤਿਕ ਪਾਰਟੀਆਂ ਨੂੰ ਵੀ ਜ਼ਰੂਰ ਇਹੀ ਈਮੇਲ ਗਿੱਲ ਸਾਹਿਬ ਕੀਤੀ ਆ ਵੀ ਸਾਨੂੰ ਦੱਸੋ ਤੁਸੀਂ ਇਸ ਲਾਅ ਦੇ ਥੱਲੇ ਜਿੱਦਣ ਤੱਕ ਤੁਸੀਂ ਕਹਿੰਦੇ ਸੀਗੇ ਵੀ ਅਸੀਂ ਨਹੀਂ ਇਹਦੇ ਵਿੱਚ ਦਖਲਅੰਦਾਜ਼ੀ ਕੋਈ ਕਰ ਸਕਦੇ, ਅਸੀਂ ਚੁੱਪ ਕਰ ਗਏ। ਪਰ ਹੁਣ ਜਦੋਂ ਸਾਡੇ ਵਕੀਲਾਂ ਨੇ ਕਾਨੂੰਨੀ ਨੁਕਤੇ ਨਗਾਰ ਦੀਆਂ ਘੁੰਡੀਆਂ ਕੱਢ ਕੇ ਜਦੋਂ ਦੱਸਤਾ ਵੀ ਨਹੀਂ ਤੁਸੀਂ ਕਰ ਸਕਦੇ ਆ, ਪਾਸਟ ਦੇ ਵਿੱਚ 5 ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕੀਤੀ ਆ, ਵੀ ਅੱਜ ਤੁਸੀਂ ਕਿੱਥੇ ਖੜੇ ਆ। ਸੋ
ਕਿਉਂਕਿ ਇੰਡਸਟਰੀ ਗਿਲ ਤਾਂ ਬਹੁਤ ਵੱਡੀ ਆ, 1700 ਦੇ ਨੇੜੇ ਟਰੱਕਰਸ ਆ ਜਿਹੜੇ ਸਿੱਧੇ ਤੌਰ ਤੇ ਜਿਹੜੇ ਇੰਪੈਕਟ ਹੋਣਗੇ, ਜਿਹੜੇ ਸਿੱਧੇ ਤੌਰ ਤੇ ਹੋਣਗੇ, ਮੰਨ ਲਓ ਕੋਈ ਫੈਮਿਲੀ ਮੈਂਬਰ ਜੁੜਿਆ ਨਾਲ। ਇਹ ਕਹੇ ਜੀ ਇੱਕ ਚੀਜ਼ ਆ ਗਿਲ ਸਾਹਿਬ ਵੀ ਜੇ ਅਸੀਂ ਐਵਰੇਜ ਕਾਸਟ ਕੱਢ ਕੇ ਦੇਖੀ, ਜੇ ਤੁਸੀਂ ਹਰ 10 ਸਾਲ ਪਿੱਛੋਂ ਤੁਸੀਂ ਟਰੱਕ ਬਦਲੀ ਕਰਦੇ ਆ ਤੇ ਤੁਹਾਡਾ ਤਕਰੀਬਨ 40 ਤੋਂ 50,000 ਡਾਲਰ ਸਾਲ ਦਾ ਖਰਚ ਆਇਆ ਕੱਲਾ ਟਰੱਕ ਦਾ। ਤੇ ਜੇ ਤੁਸੀਂ 1 ਲੱਖ ਡਾਲਰ ਕਮਾਇਆ, ਜੇ 50,000 ਲਾ ਕੇ ਚੱਲੀਏ, 50,000 ਤੁਹਾਡਾ ਟਰੱਕ ਲੈ ਗਿਆ ਤੇ ਤੁਹਾਡੇ ਕੋਲ ਸਿਰਫ 50,000 ਡਾਲਰ ਬਚਿਆ। ਪਲੱਸ ਤੁਸੀਂ ਵੀ ਉਸ ਮੀਟਿੰਗ ਦੇ ਵਿੱਚ ਆ ਕੇ ਦੇਖਿਆ ਵੀ ਜਿੱਥੇ 2 ਲੱਖ ਡਾਲਰ ਦੇ ਟਰੱਕ ਕੰਪਨੀ ਨੇ ਸਿਰਫ ਇੱਕ ਚਿੱਠੀ ਹੱਥ 'ਚ ਫੜਾਤੀ ਵੀ ਭਾਈ ਆਹ ਲਓ ਫੜੋ, ਤੁਹਾਨੂੰ ਲੇ ਆਫ ਕਰਤਾ ਤੇ ਜਾਓ ਜਿੱਥੇ ਹੁਣ ਜਾਣਾ, ਕਿਉਂਕਿ ਕੰਪਨੀ ਨੇ ਤਾਂ ਉਹਨੇ ਆਪਣੇ ਹਿਸਾਬ ਨਾਲ ਚਿੱਠੀ ਦੇਤੀ। ਉਹਦੀ ਗਾਰੰਟੀ ਜੇ ਪੁੱਛੀਏ ਪੋਰਟ ਨੂੰ ਕੌਣ ਕਰੂਗਾ, ਇਹ ਪੈਸੇ ਕਿੱਥੋਂ ਆਉਣਗੇ, ਨਾ ਰਾਜਨੀਤਿਕਾਂ ਦੇ ਕੋਲ ਇਹਦਾ ਜਵਾਬ ਆ, ਨਾ ਹੀ ਪੋਰਟ ਆਫ ਵੈਨਕੂਵਰ ਦੇ ਕੋਲ ਹੈ। ਜੀ ਅੱਛਾ, ਹੁਣ ਇਉਂ ਦੱਸਿਓ ਬਈ ਫੇਰ ਹੁਣ ਕਿੱਥੇ ਖੜੀ ਆ ਗੱਲ? ਕੀ UTA ਵੇਟ ਕਰੇਗੀ ਇਹ ਵੋਟਾਂ ਤੋਂ ਬਾਅਦ ਐਕਸ਼ਨ ਦੇ ਵਿੱਚ? ਕਿਉਂਕਿ ਵਾਅਦੇ ਤਾਂ ਹੁਣ ਕੀਤੇ ਹੋਏ ਨੇ, ਮੁੰਡੇ ਤੰਗ ਬਹੁਤ ਨੇ, ਤੰਗ ਕੀ ਬਹੁਤ ਜ਼ਿਆਦਾ ਤੰਗ ਨੇ, ਤੇ ਫਿਰ ਨਿਬੜੂ ਕਿਵੇਂ ਕਹਾਣੀ, ਕਦ ਨਿਬੜੂ? ਗਿਲ ਸਾਹਿਬ ਕਿਉਂਕਿ ਉਹ ਮਸਲਾ ਇੰਨਾ ਪੇਚੀਦਾ ਹੈ ਨਹੀਂ ਜਿੰਨਾ ਇਹਨੂੰ ਉਲਝਾ ਦਿੱਤਾ ਆ। ਹੁਣ ਕੁਛ ਇੱਕ ਚੀਜ਼ਾਂ ਜਿਹੜੀਆਂ ਉਹ ਪ੍ਰੋਵਿੰਸ ਦੇ ਕੋਲ ਆ, ਕੁਛ ਇੱਕ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਫੈਡਰਲ ਦੇ ਕੋਲ ਆ। ਇੱਕ ਉਦਾਹਰਨ ਦੇ ਇੱਕ ਮਸਲੇ ਦੇ ਤੌਰ ਤੇ ਤੁਹਾਨੂੰ ਦੱਸਦਾ ਵੀ ਜਿੱਦਣ ਤਾਂ ਪੋਰਟ ਆਫ ਵੈਨਕੂਵਰ ਨੇ ਟਰੱਕਾਂ ਨੂੰ ਜਾਂ ਓਨਰ ਆਪਰੇਟਰਾਂ ਨੂੰ ਜਾਂ ਛੋਟੀਆਂ ਕੰਪਨੀਆਂ ਨੂੰ ਖਤਮ ਕਰਨ ਦੇ ਲਈ ਕੋਈ ਨਵੀਂ ਘਾਟ ਘੜਨੀ ਆ, ਉਹਦੇ ਵਿੱਚ ਤਾਂ ਫਿਰ ਉਹ ਕਹਿੰਦੇ ਵੀ ਅਸੀਂ ਪ੍ਰੋਵਿੰਸ ਜਿਹੜਾ ਟਰੱਕ ਦੀ ਰਿਕੁਆਇਰਮੈਂਟ ਵਾਲਾ ਜਾਂ এনवायरमेंट ਵਾਲਾ ਜਿਹੜਾ ਜ਼ਿਆਦਾ ਮਸਲਾ ਹੈ ਉਹ ਪ੍ਰੋਵਿੰਸ ਦੇ ਕੋਲ ਆ। ਉਹ ਪ੍ਰੋਵਿੰਸ ਨੇ ਡਿਸਾਈਡ ਕਰਨਾ ਵੀ ਸਾਡੇ ਸੂਬੇ ਦੇ ਵਿੱਚ ਕਿਹੜੇ ਟਰੱਕ ਚੱਲਣੇ ਆ, ਜਾਂ ਉਹ ਫੈਡਰਲ ਸਰਕਾਰ ਨੇ ਕਰਨਾ ਪੂਰੀ ਕੰਟਰੀ ਦੇ ਲਈ, ਨਾ ਕਿ ਇੱਕ ਪਾਰਟੀਕੂਲਰ ਗਰੁੱਪ ਦੇ ਲਈ। ਜਿੱਦਣ ਤਾਂ ਉਹ ਕੋਈ ਏਦਾਂ ਦੀ ਪਾਲਿਸੀ ਬਣਾਉਣੀ ਜਿਸ ਉਹਨਾਂ ਨੂੰ ਲੱਗਦਾ ਬਈ ਅਸੀਂ ਇਹ ਜਿਹੜੇ ਓਨਰ ਆਪਰੇਟਰ ਆ ਇਹ ਘਟਾ ਦੇਣੇ ਆ। ਜੇ ਸਿੰਪਲੀ ਦੇਖੀਏ 2005 ਦੇ ਵਿੱਚ 1200 ਦੇ ਨੇੜੇ ਤੇੜੇ ਸੀਗੇ, ਅੱਜ ਦੀ ਡੇਟ ਦੇ ਵਿੱਚ ਜੇ ਓਨਰ ਆਪਰੇਟਰ ਦੇਖੀਏ ਤੇ ਘੱਟ ਕੇ 850 ਰਹਿ ਗਿਆ। ਜੇ ਆਹੀ ਚੱਕਰ ਚੱਲਿਆ, ਜੇ ਮੰਨ ਲਓ ਟਰੱਕ ਵਾਲਾ ਹੋ ਗਿਆ ਤੇ ਤਕਰੀਬਨ ਮੇਰਾ ਆਪਣਾ ਨਿੱਜੀ ਅੰਦਾਜ਼ਾ ਵੀ ਆਉਣ ਵਾਲੇ 4-5 ਸਾਲਾਂ ਦੇ ਵਿੱਚ ਸਾਰਾ 100-150 ਰਹਿ ਜਾਣਾ, ਕਿਉਂਕਿ ਕੋਈ ਵੀ ਬੰਦਾ ਲੋਕਲੀ ਕੰਮ ਕਰਕੇ 10 ਸਾਲ ਤੋਂ ਨਵਾਂ ਟਰੱਕ ਇਸ ਇੰਡਸਟਰੀ 'ਚ ਰੱਖ ਨਹੀਂ ਸਕਦਾ। ਪਰ ਜਦੋਂ ਇਹ ਲਾਅ ਜਦੋਂ ਲਾਗੂ ਕਰਨੇ ਆ, ਇਹ ਕਾਨੂੰਨ ਲਾਗੂ ਕਰਨੇ ਆ, ਫਿਰ ਉਹ ਕਾਨੂੰਨੀ ਘੁੰਡੀਆਂ ਦੇ ਥੱਲੇ ਪ੍ਰੋਵਿੰਸ ਦੇ ਵਿੱਚ ਵੀ ਉਹ ਲਾਅ ਲਾਗੂ ਹੁੰਦਾ। ਪਰ ਜਿਹੜਾ ਤੁਸੀਂ ਰਾਜਨੀਤਿਕਾਂ ਵਾਲਾ ਸਵਾਲ ਪੁੱਛਿਆ, ਉਹ ਇੱਕ ਜ਼ਰੂਰ ਆ ਵੀ ਰਾਜਨੀਤਿਕਾਂ ਦੇ ਕੋਲ ਕੋਈ ਹੁਣ ਭੱਜਣ ਨੂੰ ਕੋਈ ਰਾਹ ਨਹੀਂ, ਕਿਉਂਕਿ ਹੁਣ ਐਗਜ਼ਾਮਪਲ ਸੈੱਟ ਕੀਤੀ ਆ। ਦੂਜੀ ਚੀਜ਼, ਜਿਹੜੀਆਂ ਪਾਰਟੀਆਂ ਦੇ ਮੇਨ ਸੈਂਟਰਲਾਈਜ਼ ਕੈਂਪੇਨ ਆਫਿਸ ਆ, ਉਹਨਾਂ ਨੂੰ ਵੀ ਅਸੀਂ ਇਹ ਮੀਡੀਆ ਰਿਲੀਜ਼ ਭੇਜ ਦਿੱਤੀ ਆ ਤੇ ਉਹਨਾਂ ਨੂੰ ਕਲੀਅਰਲੀ ਕਿਹਾ ਵੀ ਤੁਸੀਂ ਆਪਣੀ ਪਾਲਿਸੀ ਦੱਸੋ ਵੀ ਤੁਸੀਂ ਕਿੱਥੇ ਖੜੇ ਆ। ਦੂਜੀ ਗੱਲ, ਅਸੀਂ ਇਹਨੂੰ ਜ਼ਿਆਦਾ ਟਾਰਗੇਟ ਸਿਰਫ ਲੋਕਲ ਮੀਡੀਆ ਤੇ ਇਸ ਕਰਕੇ ਗਏ ਆ, ਜਾਂ ਸਿੱਧੇ ਲਫ਼ਜ਼ਾਂ ਚ ਕਹਾਂ ਪੰਜਾਬੀ ਮੀਡੀਆ ਦੇ ਵਿੱਚ ਸਿਰਫ ਇਸੇ ਕਰਕੇ ਆਏ ਆ ਵੀ ਤੁਸੀਂ ਇਹ ਦੇਖੋ ਵੀ ਇਹਦੇ ਸਾਡੇ ਖਿਲਾਫ ਲੌਬੀ ਕਿੱਡੀ ਆ, ਵੀ ਕਿਸੇ ਵੀ ਜਿਹੜਾ ਵੱਡਾ ਮੀਡੀਆ ਅਦਾਰਾ ਗੋਰਿਆਂ ਦਾ ਕੋਈ ਵੀ ਇਹ ਸਟੋਰੀ ਨੂੰ ਕੋਈ ਕਵਰ ਕਰਕੇ ਰਾਜੀ ਨਹੀਂ। ਸੋ ਹੁਣ ਇੱਕ ਚੀਜ਼ ਜ਼ਰੂਰ ਆ, ਹੋਏ ਜ਼ਿਆਦਾ ਐਮਐਲਏ ਦੇ ਜਦ ਵੀ ਨਹੀਂ ਆਇਆ ਕੋਈ, ਗਿੱਲ ਸਾਹਿਬ ਕੋਈ ਨਹੀਂ ਆਇਆ। ਤੁਸੀਂ ਇਹ ਦੇਖੋ ਵੀ ਟਰੂਡੋ ਸਾਹਿਬ ਦੇ 5 ਬੰਦੇ ਕੋਈ ਖੜ ਕੇ ਮੁਜ਼ਾਹਰਾ ਕਰ ਦੇਣ, ਉਹਦੀ ਵੀ ਅੱਜ ਨਿਊਜ਼ ਲੱਗਦੀ ਆ। ਤੇ ਜਿੱਦਣ ਸਿਟੀ ਆਫ ਸਰੀ ਦੇ ਵਿੱਚ ਸੈਂਕੜੇ ਤੋਂ ਉੱਪਰ ਬੰਦੇ ਉੱਥੇ ਖੜ ਕੇ ਮੁਜ਼ਾਹਰਾ ਕਰਦੇ ਸੀ, ਕਈ ਗੱਡੀਆਂ ਸੀ, ਕਈ ਟਰੱਕ ਸੀਗੇ, ਤੁਹਾਡੇ ਤੋਂ ਇਲਾਵਾ ਕਿਸੇ ਹੋਰ ਮੀਡੀਆ ਨੇ 1-2 ਚੈਨਲਾਂ ਨੂੰ ਛੱਡ ਕੇ, ਇੱਕ ਪ੍ਰਾਈਮ ਏਸ਼ੀਆ ਤੇ ਇੱਕ TV ਪੰਜਾਬ ਨੂੰ ਛੱਡ ਕੇ ਕਿਸੇ ਨੇ ਉਹਦੇ ਤੇ ਮੁਨਾਸਿਬ ਨਹੀਂ ਸਮਝਿਆ ਵੀ ਅਸੀਂ ਉਹਦੇ ਬਾਰੇ ਗੱਲ ਵੀ ਕਰ ਸਕੀਏ। ਸੋ ਜਿਹੜਾ ਜ਼ਿਆਦਾ ਦੁੱਖ ਦੀ ਗੱਲ ਆ, ਜਿਹੜੇ ਵੱਡੇ ਮੀਡੀਆ ਆਊਟਲੈਟ ਆ ਆਪਣੇ ਆਪ ਨੂੰ ਬਹੁਤ ਵੱਡੇ ਕਹਾਉਂਦੇ ਆ ਗੋਰਿਆਂ ਵਾਲੇ, ਉਹਨਾਂ ਨੇ ਕਿਸੇ ਨੇ ਸਟੋਰੀ ਨੂੰ ਕਵਰ ਨਹੀਂ ਕੀਤਾ। ਪਰ ਹਾਂਜੀ ਇੱਕ ਚੀਜ਼ ਜ਼ਰੂਰ ਆ, ਜੇ ਉਹਨਾਂ ਨੇ ਨਹੀਂ ਕੀਤਾ ਇਸੇ ਕਰਕੇ ਅਸੀਂ ਜਿਹੜਾ ਆਪਣੇ
ਜਿਹੜਾ ਪੰਜਾਬੀ ਮੀਡੀਆ ਆਊਟਲੈਟਸ ਦੇ ਵਿੱਚ ਤਾਂਹੀਓ ਤੁਹਾਨੂੰ ਸਾਰਿਆਂ ਨੂੰ ਇਸੇ ਕਰਕੇ ਬੇਨਤੀ ਕਰ ਰਹੇ ਆ ਵੀ ਜਦੋਂ ਤੁਹਾਡੇ ਕੋਲ ਜਿਹੜੇ ਕੈਂਡੀਡੇਟਸ ਆਉਂਦੇ ਆ, ਇਹ ਇੱਕ ਵੱਡਾ ਸਵਾਲ ਆ, 1700 ਪਰਿਵਾਰਾਂ ਦੀ ਰੋਜੀ ਰੋਟੀ ਦੇ ਨਾਲ ਜੁੜਿਆ ਆ। ਦੂਜੀ ਗੱਲ ਆ ਵੀ ਇਹ ਇੱਕ ਇੰਨੀ ਪੁਰਾਣੀ ਇੰਡਸਟਰੀ ਨੂੰ ਜਿਹੜਾ ਸਟੇਬਲ ਕੀਤਾ, ਐਸਟੈਬਲਿਸ਼ ਕੀਤਾ ਇਸ ਪੋਰਟ ਟਰੱਕਿੰਗ ਨੂੰ, ਉਹ ਜਿਹੜੇ ਤਿੰਨ ਦਹਾਕਿਆਂ ਤੋਂ ਜਿਹੜੇ ਵੀਰ ਕੰਮ ਕਰ ਰਹੇ ਆ, ਉਹਨਾਂ ਦੀ ਰੋਜੀ ਰੋਟੀ ਦੇ ਸਿੱਧੀ ਇਹ ਲੱਤ ਵੱਜਣ ਦਾ ਜਿਹੜਾ ਪੋਰਟ ਆਫ ਵੈਨਕੂਵਰ ਜਿਹੜਾ ਕੰਮ ਕਰ ਰਿਹਾ। ਸੋ ਜਿਸ ਢੰਗ ਨਾਲ ਰਾਜਨੀਤਿਕ ਅੱਜ ਤੱਕ ਇਹ ਸਾਰੇ ਕਾਸੇ ਲਈ ਚੁੱਪ ਕਰਕੇ ਬੈਠੇ ਆ, ਸੋ ਅਸੀਂ ਇਹਨਾਂ ਨੂੰ ਬੇਨਤੀ ਰੂਪ ਚ ਕਹਿੰਦੇ ਆ ਵੀ ਪਲੀਜ਼ ਵੀ ਹੁਣ ਇਹ ਤੁਹਾਡੀ ਚੁੱਪ ਜਿਹੜੀ ਆ ਬਹੁਤਾ ਲੰਬਾ ਚਿਰ ਪਲੀਜ਼ ਨਾ ਰੱਖੋ। ਹਾਂ, ਜੇ ਤੁਸੀਂ ਕਰ ਵੀ ਜਾਂਦੇ ਆ, ਪਰ ਤੁਹਾਡੀ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਆ, ਇਹ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਫਿਰ ਤੁਹਾਨੂੰ ਪੁੱਛਿਆ ਜਾਊਗਾ ਵੀ ਜਦੋਂ ਆਹ ਸਮਾਂ ਸੀਗਾ ਤੁਸੀਂ ਦੱਸੋ ਫਿਰ ਕੀ ਕੀਤਾ ਉਸ ਸਮੇਂ। ਧੰਨਵਾਦ ਜੀ, ਸ਼ੁਭ ਸ਼ਾਮਾਂ। ਸਦਾ ਜਦ ਵੀ ਤੁਸੀਂ ਕਹਿੰਦੇ ਹੋ ਕੁਝ ਘੰਟੇ ਦੇ ਨੋਟਿਸ ਤੇ ਤੁਸੀਂ ਕਿਸੇ ਵੀ ਦੋਨੇ ਸ਼ੋਆਂ ਦੇ ਵਿੱਚ ਤੁਹਾਨੂੰ ਸਦਾ ਹੀ ਮਾਣ, ਕਿਉਂਕਿ ਨਿੱਜ ਨਹੀਂ ਹੈ ਗਗਨ ਸਿੰਘ, ਜਿਸ ਤਰ੍ਹਾਂ ਇੱਕ ਲਹਿਰ ਦਾ ਪਾਂਧੀ ਆ ਉਸ ਤਰ੍ਹਾਂ ਅਸੀਂ ਅਲੱਗ-ਅਲੱਗ ਕੰਮ ਕਰਦੇ ਹਾਂ, ਪਰ ਐਡੇ ਵੱਡੇ ਗਰੁੱਪ ਨੂੰ ਜਿਨ੍ਹਾਂ ਕੋਲ 5-7-10,000 ਵੋਟ ਹੋਵੇ, ਉਹਨਾਂ ਦਾ ਨਾਂ ਸੁਣਿਆ ਜਾਣਾ ਕਿਤੇ ਕਿਤੇ ਸਾਡੀ ਵੀ ਮਾੜੀ ਆ, ਕਿਉਂਕਿ ਅਸੀਂ ਸਟਿਲ ਰਾਜਨੀਤਿਕਾਂ ਨਾਲ ਜੁੜੇ ਹੋਏ ਹਾਂ। ਵੋਟਾਂ ਵੇਲੇ ਮਦਦ ਕਰਨ ਵਾਲੇ ਬੰਦਿਆਂ ਵੱਲ ਪਿੱਠ ਕਰਕੇ ਅਸੀਂ ਵੋਟਾਂ ਗਲਤ ਪਾਉਂਦੇ ਹਾਂ ਤੇ ਉਹਨਾਂ ਨੂੰ ਇਹ ਸੁਨੇਹਾ ਚਲੇ ਜਾਂਦਾ ਵੀ ਰੌਲਾ ਨਹੀਂ ਹੈ, ਇਹ ਪਾਈ ਜਾਣ, ਰੌਲਾ ਕਿਤੇ ਪਾਈ ਜਾਣ, ਵੋਟਾਂ ਸਾਡੀਆਂ ਨੇ। ਉਹ ਇਹਦਾ ਵੀ ਖਿਆਲ ਰੱਖਣ ਦੀ ਲੋੜ ਆ। ਸ਼ੁਭ ਸ਼ਾਮਾਂ, ਗੱਲਬਾਤ ਹੁੰਦੀ ਰਹੇਗੀ। ਹਲੇ ਆਪਣੇ ਕੋਲ ਹੈਗੇ 10-11 ਦਿਨ, ਤੁਹਾਡਾ ਸੁਨੇਹਾ ਫੇਰ ਵੀ ਆਪਾਂ ਦਵਾਂ। ਸ਼ੁਕਰੀਆ ਵੀਰ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ। ਗਗਨ ਸਿੰਘ ਗੱਲਬਾਤ ਕਰ ਰਹੇ ਸੀ। ਵਪਾਰਕ ਸੰਦੇਸ਼ਾਂ ਤੋਂ ਬਾਅਦ ਰਾਜਨੀਤੀ ਦੀ ਗੱਲ ਬਹੁਤ ਹੋ ਗਈ, ਜ਼ਿੰਦਗੀ ਦੀ ਗੱਲ ਕਰਨੀ ਹੈ। ਕੁਛ ਮੈਂ ਤੱਥ ਤੁਹਾਡੇ ਸਨਮੁਖ ਕਰਨੇ ਨੇ ਜਿਹੜੇ ਅਮੀਰ ਲੋਕਾਂ ਦੇ, ਜਦ ਜ਼ਿੰਦਗੀ ਹੱਥ ਤੋਂ ਸਰਕਦੀ ਹੈ, ਸਰਕਦੀ, ਫਿਰ ਉਹ ਕੀ ਕਹਿੰਦੇ ਨੇ ਜਾਣ ਬੜੇ। ਜ਼ਿੰਦਗੀ ਦੇ ਬਾਰੇ ਵੀਰਵਾਰ ਨੂੰ ਆਪਾਂ ਅਕਸਰ ਗੱਲਾਂ ਕਰਦੇ ਹਾਂ। ਆਮ ਜ਼ਿੰਦਗੀ ਜਿਹੜੀ ਹੈ ਉਹ ਅੱਜ ਹੈ, ਲੰਘ ਗਿਆ ਕੱਲ ਨਹੀਂ, ਆਉਣ ਵਾਲਾ ਕੱਲ ਨਹੀਂ। ਇਹਦੇ ਤੇ ਸਾਨੂੰ ਪਕੜ ਕਰਨੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਸਾਨੂੰ ਜਿਹੜਾ ਪਾਸਟ ਹੈ ਉਹ ਬਹੁਤ ਹੌਂਟ ਕਰਦਾ ਹੈ, ਸਾਰਿਆਂ ਨੂੰ ਕਰਦਾ ਹੈ। ਤੁਸੀਂ ਮੈਂ ਗੱਲਾਂ ਕਰਦੇ ਕਰਦੇ ਅਸੀਂ ਜਿਹੜਾ ਭੂਤਕਾਲ 'ਚ ਜਾ ਵੜਦੇ, ਮੇਰੇ ਨਾਲ ਫਲਾਣੇ ਨੇ ਆਹ ਕਰਤਾ, ਮੈਨੂੰ ਧੋਖਾ ਦੇਤਾ, ਮੈਨੂੰ ਡਿੱਚ ਕਰਤਾ, ਇੱਥੇ ਯਾਰ ਮਾਰ ਹੋ ਗਈ। ਸਿਆਣੇ ਬੰਦੇ ਕਹਿੰਦੇ ਨੇ, ਕਹਿੰਦੇ ਉਹਨੂੰ ਮਾਫੀ ਜਿਹੜੀ ਦੇਣ ਦਾ ਤੁਹਾਡਾ ਹੱਕ ਹੈ, ਕਿਉਂਕਿ ਜਿਹੜੇ ਤੁਹਾਨੂੰ ਹਾਲਾਤ ਨਹੀਂ ਪਤਾ ਜਿਹਦੇ ਚੋਂ ਤੁਹਾਡੇ ਨਾਲ ਧੋਖਾ ਕਰਕੇ ਗਿਆ, ਉਹਦੀ ਅਪਬ੍ਰਿੰਗਿੰਗ ਹੀ ਉਸ ਤਰ੍ਹਾਂ ਹੋਈ ਹੈ। ਉਹਨੂੰ ਡਿਜ਼ਾਈਨ ਹੀ ਰੱਬ ਨੇ ਉਸ ਤਰ੍ਹਾਂ ਕੀਤਾ। ਉਹਦੇ ਆਲੇ ਦੁਆਲੇ ਪਰਿਵਾਰ ਦੇ ਜੀ, ਉਹ ਆਪ ਜਾਂ ਉਹ ਇਕੱਲਾ, ਉਹਦੀ ਅਪਬ੍ਰਿੰਗਿੰਗ, ਉਹਦਾ ਬਚਪਨ, ਉਹਦਾ ਸਾਰਾ ਕੁਛ ਉਹਦੇ ਚੋਂ ਲੰਘਿਆ, ਤਾਂ ਉਹਦਾ ਕਰੈਕਟਰ ਉਹ ਬਣ ਗਿਆ। ਤੇ ਬੰਦਿਆਂ ਨੂੰ ਵਰਤਣਾ, ਦੋਸਤਾਂ ਨੂੰ ਵਰਤਣਾ, ਦੋਸਤਾਂ ਨੂੰ ਯੂਜ਼ ਕਰਕੇ ਸੁੱਟ ਦੇਣਾ ਬਸ। ਅੱਛਾ, ਉਹ ਹਟਦਾ ਕਿਉਂ ਨਹੀਂ? ਉਹਦੇ ਕੋਲ ਫਸਲ ਬਹੁਤ ਨਵੀਂ ਤਿਆਰ ਹੈ, ਬਹੁਤ ਆਉਂਦੇ ਨੇ। ਸਾਡੀ ਕਮਿਊਨਿਟੀ ਦੇ ਵਿੱਚ ਇੱਕ ਇਸ਼ੂ ਬਹੁਤ ਵੱਡਾ ਹੈ, ਜੇ ਕਿਸੇ ਦਾ ਥੋੜਾ ਜਿਹਾ ਨੌ ਕਮਿਊਨਿਟੀ ਚੱਲੇ ਵੀ, ਫਲਾਣਾ ਯਾਰ ਪੈਸੇ ਬਹੁਤ ਬਣਾ ਕੇ ਦਿੰਦਾ, ਬਿਜ਼ਨਸ ਉਹਦਾ ਮੱਥਾ ਬਹੁਤ, ਉਹਦੇ ਕੋਲ ਲਾਈਨ ਲੱਗਦੀ ਹੈ। ਜਦ ਬੈਠੇ ਕੋਲ ਬੰਦੇ ਲੋਕ ਜਾਣਗੇ ਤਾਂ ਉਹਨੂੰ ਲੱਗਣ ਲੱਗ ਜਾਂਦਾ ਵੀ ਨਾ ਮੇਰੇ ਤੋਂ ਸਿਆਣਾ ਕੋਈ ਨਹੀਂ। ਪਰ ਜ਼ਿੰਦਗੀ ਦਾ ਰੰਗ ਇਹ ਨਹੀਂ ਹੈ। ਸਿਆਣੇ ਪੁਰਸ਼ ਜਿਹੜੇ ਨੇ ਉਹ ਕਹਿੰਦੇ ਨੇ ਵੀ ਜੇ ਤੁਸੀਂ ਆਪਣਾ ਮੱਥਾ ਖਰਾਬ ਕਰਨਾ ਹੈ ਤਾਂ ਤੁਸੀਂ ਲੰਘੇ ਹੋਏ ਵਕਤ ਨੂੰ ਯਾਦ ਕਰੀ ਚੱਲੋ, ਕਮਲੇ ਹੋ ਜਾਓਗੇ। ਜਿਵੇਂ ਕੱਲ ਗੱਲ ਕੀਤੀ ਸੀ ਮੈਂ ਵੀ ਕਿਤੇ ਅੰਤ ਨਹੀਂ ਹੈ ਕਿ ਤੁਹਾਨੂੰ ਕੀ ਚਾਹੀਦਾ, ਕੀ ਮਿਲ ਗਿਆ। ਉਹ ਮਿਲਣ ਦੀ ਖੁਸ਼ੀ ਜਿਹੜੀ ਹੈ ਉਹ ਛੇਤੀ ਡਿਸਪੀਅਰ ਹੋ ਜਾਂਦੀ ਹੈ। ਅਗਲਾ ਚਾਹੁਣ ਦੀ ਜਿਹੜੀ ਚਿੰਤਾ ਉਹ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਬਹੁਤ ਕੁਝ ਹੁੰਦਾ। ਮੈਂ ਕੱਲ $1,00,000 ਦੀ ਗੱਲ ਕੀਤੀ ਸੀ। $1,00,000 ਬਹੁਤ ਹੁੰਦਾ, ਮੀਆਂ ਬੀਵੀ ਦੋਨਾਂ ਦਾ ਸਾਲ ਦੀ ਕਮਾਈ ਹੈ। ਅੱਛਾ, ਫਿਰ ਉਹਨੂੰ ਲੱਖ ਘੱਟ ਲੱਗਣ ਲੱਗ ਜਾਂਦਾ। ਉਹਨੂੰ ਲੱਖ ਜਦ ਘੱਟ ਲੱਗਣ ਲੱਗ ਜਾਂਦਾ, ਉਹ ਦੂਜੇ ਦਿਨ 3 ਦਿਨਾਂ ਬਾਅਦ ਸ਼ੁਰੂ ਹੋ ਜਾਂਦਾ ਫਿਰ ਬਈ ਇਹ ਤਾਂ ਫਾਇਦਾ ਹੀ ਕੋਈ ਨਹੀਂ, ਇਹਦਾ ਕੁਛ ਨਹੀਂ ਆਉਣਾ। ਇੱਕ
ਸੋਸ਼ਲ ਮੀਡੀਆ ਤੇ ਹੀ ਗੱਲ ਚੱਲਦੀ ਹੈ ਤਾਂ 18 ਦੀ ਡੈਥ ਤਾਂ ਉਹਦੀ 18 ਚ ਹੋਈ ਹੈ। ਇੱਕ ਬਲੌਗਰ ਸੀ, ਫੈਸ਼ਨ ਡਿਜ਼ਾਈਨਰ ਵੀ ਸੀ, ਉਹਦਾ ਨਾਮ ਹੈ ਕਰਜ਼ੈਡਾ ਰੋਡਰੀਗਸ। ਉਹਦੀ ਕੈਂਸਰ ਨਾਲ ਮੌਤ ਹੋਈ 1 ਸਾਲ ਦੇ ਵਿੱਚ ਬੱਚੇ 2018 ਚ। ਉਹ ਜਾਣ ਤੋਂ ਪਹਿਲਾਂ ਕੁਝ ਨੋਟ ਲਿਖ ਕੇ ਗਈ। ਉਹ ਨੋਟ ਜਿਹੜੇ ਨੇ ਉਹ ਲੋਕਾਂ ਨੂੰ ਕੀ ਦੱਸ ਕੇ ਗਈ? ਬਹੁਤ ਮਸ਼ਹੂਰ ਫੈਸ਼ਨ ਡਿਜ਼ਾਈਨਰ ਸੀ। ਫੈਸ਼ਨ ਨੂੰ ਫੋਲੋ ਕਰਨ ਵਾਲੇ ਜਾਣਦੇ ਨੇ। ਕਸੀਦਾ ਲਿਖ ਲੈਂਦੇ ਨੇ ਅੰਗਰੇਜ਼ੀ ਪੰਜਾਬੀ ਚ। ਕਰਜ਼ੈਡਾ ਰੋਡਰੀਗਸ ਉਹਦਾ ਨਾਮ ਸੀ। ਕੈਂਸਰ ਨਾਲ ਮੌਤ ਹੋਈ, ਬਾਲ ਬੂਲ ਝੜ ਗਏ ਸਾਲ ਦੇ ਵਿੱਚ। ਜਾਣ ਵੇਲੇ ਕੋਈ ਸਵਾਲ ਕਰਕੇ ਗਈ ਜਿਹੜੇ ਉਹਦੀ ਫੋਟੋ ਦੇ ਨਾਲ ਸੀ। ਐਕਚੁਅਲੀ ਉਹਦੀ ਅੰਗਰੇਜ਼ੀ ਵਿੱਚ ਲਿਖੇ ਉਹ ਸ਼ਬਦ ਮੈਂ ਪੜ੍ਹੇ ਨੇ। ਬਿਲਕੁਲ ਸਿਰ ਤੋਂ ਬਾਲ ਲੈ ਗਏ, ਹਸਪਤਾਲ ਦੇ ਵਿੱਚ ਬੈਠੀ ਹੈ। ਉਹ ਕਹਿੰਦੀ ਵੀ ਮੇਰੇ ਕਾਰ ਦੇ ਗਰਾਜ ਦੇ ਵਿੱਚ ਦੁਨੀਆ ਦੀ ਸਭ ਤੋਂ ਮਹਿੰਗੀ ਕਾਰ ਖੜੀ ਹੈ, ਦੁਨੀਆ ਦੀ ਸਭ ਤੋਂ ਮਹਿੰਗੀ ਕਾਰ, ਪਰ ਮੈਂ ਹਸਪਤਾਲ ਦੀ ਵੀਲ ਚੇਅਰ ਤੇ ਸਫ਼ਰ ਕਰਦੀ। ਮੇਰੀ ਅਲਮਾਰੀ ਵਿੱਚ ਦੁਨੀਆ ਭਰ ਦੇ ਮਹਿੰਗੇ ਕੱਪੜੇ, ਹੀਰੇ ਜਵਾਹਰਾਤ, ਗਹਿਣੇ, ਸੋਨਾ ਤੇ ਬਟਨ ਸੋਨੇ ਦੇ ਤੇ ਬਲਾ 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 ਤੇ ਪਤਾ ਹੀ ਨਹੀਂ ਕੀ ਕੁਛ ਹੈ। ਜੁੱਤੀਆਂ ਪਈਆਂ ਨੇ ਤੇ ਮੇਰੀਆਂ ਖੁਦ ਲਈ ਡਿਜ਼ਾਈਨ ਕੀਤੀਆਂ ਫ੍ਰੈਗਰੈਂਸਿਸ ਜਿਹੜੀਆਂ ਨੇ ਮੈਂ ਦੁਨੀਆ ਚੋਂ ਡਿਜ਼ਾਈਨ ਕਰਾਈਆਂ ਤਾਂ ਉਹ ਪਈਆਂ ਨੇ, ਪਰ ਮੈਂ ਹਸਪਤਾਲ ਦੀ ਇੱਕ ਚਾਦਰ ਦੇ ਵਿੱਚ ਲਿਪਟੀ ਪਈ। ਤੇ ਨੌਨ ਸੈਂਟਡ ਸਾਬਣ ਨਾਲ ਮੈਂ ਹੱਥ ਧੋਣੀ ਆ। ਨੌਨ ਸੈਂਟਡ ਮੋਇਸਚਰਾਈਜ਼ਰ ਆ, ਕੋਈ ਵੀ ਸੈਂਟ ਵਾਲੀ ਚੀਜ਼ ਨਹੀਂ ਮੇਰੇ ਕੋਲ ਆ ਸਕਦੀ, ਕਿਉਂਕਿ ਮੇਰਾ ਇਮਿਊਨ ਸਿਸਟਮ ਇੰਨਾ ਲੋ ਹੋ ਚੁੱਕਿਆ ਜਦੇ ਬਿਮਾਰ ਹੋ। ਬੈਂਕ ਕਹਿੰਦੀ ਮੇਰੀ ਡਾਲਰਾਂ ਨਾਲ ਭਰੀ ਪਈ ਹੈ, ਪਰ ਮੇਰੇ ਕੰਮ ਦੇ ਨਹੀਂ ਕਿਸੇ। ਘਰ ਇੱਕ ਮੇਰਾ ਮਹਿਲ ਹੈ, ਪਰ ਹਸਪਤਾਲ ਦੇ ਡਬਲ ਸਾਈਜ਼ ਬੈੱਡ ਤੇ ਪਈ ਹੈ। ਮੈਂ ਬਟਨਾਂ ਨਾਲ ਉੱਪਰ ਥੱਲੇ ਹੁੰਦਾ। ਉਹ ਮੈਂ 5 ਸਿਤਾਰਾ ਹੋਟਲਾਂ ਦੇ ਵਿੱਚ ਰਾਤਾਂ ਕੱਟਦੀ। ਇੱਕ ਰਾਤ ਤੋਂ ਬਾਅਦ ਮੈਂ ਆਪਣੇ ਆਫਿਸ ਸਟਾਫ ਨੂੰ ਕਹਿੰਦੀ ਚੱਕੋ ਸਮਾਨ ਮੇਰਾ, I don't want to live here. Next. ਪਰ ਇੱਥੇ ਇੱਕ ਲੈਬੋਰਟਰੀ ਤੇ ਦੂਜੀ ਲੈਬੋਰਟਰੀ ਦੇ ਵਿੱਚ ਵੀਲ ਚੇਅਰ ਤੇ ਮੈਨੂੰ ਲਈ ਫਿਰਦੇ। ਕਰੋੜਾਂ ਹੀ ਚਾਹੁਣ ਵਾਲਿਆਂ ਨੇ ਨੂੰ ਮੈਂ ਆਟੋਗ੍ਰਾਫ ਦਿੱਤੇ। ਲਾਈਨਾਂ ਲੱਗ ਕੇ ਉਹ ਕਿਲਕਾਰੀਆਂ ਮਾਰਦੇ ਜਦ ਮੈਂ ਕੈਟ ਵਾਕ ਕਰਦੀ ਤੇ ਦੇਖਦੇ ਮੇਰੇ ਕੱਪੜਿਆਂ ਨੂੰ। ਤਾਂ ਅੱਜ ਡਾਕਟਰ ਨੇ ਆਖਰੀ ਨੋਟ ਤੇ ਦਸਤਖਤ ਮੇਰੇ ਤੇ ਕੀਤੇ। ਉਹ ਕਹਿੰਦੀ ਵੀ ਬਹੁਤ ਮਹਿੰਗੇ ਜਿਹੜੇ ਵਾਲਾਂ ਨੂੰ ਸ਼ਿੰਗਾਰਨ ਵਾਲਾ ਮੇਰੇ ਕੋਲ ਜਿਊਲਰੀ ਸੈੱਟ ਨੇ, ਪਰ ਸਿਰ ਤੇ ਵਾਲ ਹੈ ਨਹੀਂ। ਨਿੱਜੀ ਮੇਰਾ ਜਿਹੜਾ ਜੈਟ ਸੀ, ਇੱਕ ਥਾਂ ਤੋਂ ਦੂਜੀ ਥਾਂ ਤੇ ਮੈਂ ਆਮ ਜਹਾਜ਼ 'ਚ ਸਫ਼ਰ ਨਾ ਕਰਦੀ ਤੇ ਅੱਜ ਵੀਲ ਚੇਅਰ ਤੇ ਬਿਠਾਉਣ ਲਈ 2 ਬੰਦਿਆਂ ਦੀ ਲੋੜ ਪੈਂਦੀ ਹੈ। ਖਾਣੇ ਮੇਰੇ 50-50, 60-60 ਖਾਣਿਆਂ ਦੀਆਂ ਡਿਸ਼ਜ਼ ਹੁੰਦੀਆਂ। 10 ਕੋਰਸ, ਮੇਰਾ 10 ਕੋਰਸਿਸ ਦਾ ਡਿਨਰ ਹੁੰਦਾ। ਤੇ ਅੱਜ ਸਵੇਰੇ 2 ਗੋਲੀਆਂ ਤੇ ਸ਼ਾਮ ਨੂੰ ਥੋੜਾ ਜਿਹਾ ਲੂਣ ਮੈਨੂੰ ਮਿਲ। ਕੁਛ ਵੀ ਮੇਰੇ ਕੰਮ ਨਹੀਂ ਆਇਆ। ਨਾ ਮੇਰੀ ਸ਼ੋਹਰਤ ਕੰਮ ਆ ਰਹੀ ਹੈ, ਨਾ ਮੇਰੀ ਦੌਲਤ ਕੰਮ ਆ ਰਹੀ ਹੈ। ਕੁਛ ਵੀ ਮੇਰੇ ਕੋਲ ਨਹੀਂ ਮੇਰਾ ਕੰਮ ਆ। ਉਹ ਇੱਕ ਭਾਈ ਹਰਚੰਦ ਸਿੰਘ ਜੀ ਖਾਲਸਾ ਨੇ, ਹਜ਼ੂਰੀ ਰਾਗੀ, ਜਿਹੜੇ ਬਹੁਤ ਵਧੀਆ ਕੀਰਤਨ ਕਰਦੇ ਨੇ। BHS ਖਾਲਸਾ ਦੇ ਨਾਂ ਤੇ YouTube ਚੈਨਲ ਆ। ਸਿੰਘ ਸਾਹਿਬ ਬਟਾਲੇ ਦੇ ਨੇ ਤੇ ਚੜ੍ਹਦੀ ਕਲਾ ਦੇ ਸਿੰਘ ਨੇ, ਜਿੱਥੇ ਉਹ ਨਾਮ ਬਾਣੀ ਦੇ ਰਸੀਏ ਨੇ। ਸਵਿਮਿੰਗ ਉਹਨਾਂ ਦਾ ਸ਼ੌਕ ਹੈ ਤੇ ਵਧੀਆ ਹਥਿਆਰ ਰੱਖਣੇ, ਸ਼ੂਟਿੰਗ ਰੇਂਜ ਤੇ ਜਾਣਾ ਉਹਨਾਂ ਦਾ ਸ਼ੌਕ ਹੈ। ਚੜ੍ਹਦੀ ਕਲਾ ਵਾਲੇ ਨੇ। ਤਪਲੇ ਤੇ ਬਾਜੇ ਤੋਂ ਬਿਨਾਂ ਅਲੱਗ ਵੀ ਜ਼ਿੰਦਗੀ ਆ ਉਹਨਾਂ ਦੀ। ਉਹਨਾਂ ਨੇ ਉਹ BHS ਖਾਲਸਾ ਦਾ ਮੈਂ ਉਹ YouTube ਚੈਨਲ ਫੋਲੋ ਕਰਦਾ। ਉਹਦੇ ਤੇ ਕੱਲ ਆਇਆ ਹੈ। ਇਸਨੇ ਜਦ ਇਹਨੂੰ ਮੈਂ ਪੜ੍ਹਿਆ, ਹਿਲਾ ਕੇ ਰੱਖ ਦਿੱਤਾ। ਹਾਲਾਤ ਵੀ ਇਹ ਕਰਜ਼ੈਡਾ ਰੋਡਰੀਗਸ ਨਹੀਂ, ਇਹ ਕੋਈ ਵੀ ਇਹ ਹੋ ਸਕਦਾ। ਹਰਜੀਤ ਸਿੰਘ ਕੱਲ ਨੂੰ ਹੋ ਸਕਦਾ, ਕੋਈ ਸਤਨਾਮ ਸਿੰਘ, ਕੋਈ ਹਰਬਖਸ਼ ਸਿੰਘ, ਕੋਈ ਗੁਰਬਖਸ਼ ਸਿੰਘ, ਕੋਈ ਟੱਬਰ ਦਾ ਜੀ। ਸੰਤ ਲੂਲੂ ਵਾਲੇ ਕਹਿੰਦੇ ਹੁੰਦੇ ਸੀ, ਇੱਕ ਬਹੁਤ ਉਹਨਾਂ ਨੂੰ ਛੋਟੇ ਹੁੰਦੇ ਸੁਣਿਆ ਮੈਂ, ਪਿੰਡ ਦੀਵਾਨ ਹੁੰਦੇ ਸੀ, ਬਹੁਤ ਉਹਨਾਂ ਦੀ ਪਕੜ ਸੀ। ਰਾਸੀ ਡੇਰੇ ਚੋਂ ਵੱਡੇ ਹੋਏ ਸੀ, ਬੜੀ ਪਕੜ ਸੀ ਉਹਨਾਂ ਦੇ, ਖਾਸ ਤੌਰ ਤੇ ਸੰਸਕ੍ਰਿਤ ਦੇ ਗ੍ਰੰਥ ਤੇ। ਉਹ ਕਹਿੰਦੇ ਹੁੰਦੇ ਰੋਪੜੀ ਬੋਲੀ 'ਚ, ਉਹ ਕਹਿੰਦੇ ਕਿਆ ਸਰੀਰ ਦਾ ਇਹ ਜਿਹੜੇ ਕੈਂਸਰ ਕੂਸਰ ਹੈ ਇਹ ਅੰਦਰ ਹੀ ਹੈ। ਜਦੋਂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿੰਦੀ ਹੈ ਢਕੇ ਰਹਿੰਦੇ। ਜਿੱਦਣ ਸੱਚੇ ਪਾਤਸ਼ਾਹ ਦੀ ਨਿਗਾਹ ਪਰਾਂ ਹੋ ਜਾਂਦੀ ਹੈ ਅੰਦਰੋਂ ਹੀ ਨਿਕਲ ਆਉਂਦੇ। ਇਹ ਗੱਜ ਕੇ ਆਖੋ ਸਤਨਾਮ, ਇਉਂ ਕਹਿੰਦੇ ਹੁੰਦੇ ਹੋ।
ਗੱਲ ਵੀ ਇਹੀ ਹੈ, ਸਰੀਰ ਦੇ ਵਿੱਚ ਕੀ ਕੁਝ ਚੱਲ ਰਿਹਾ। ਬਲਿੰਗ ਹਰਦੇਵ ਸਿੰਘ ਬਲਿੰਗ ਹੈ ਵਿਸਫੋਰਟ ਤੋਂ, ਜਿਹੜੇ ਬਹੁਤ ਜ਼ਿਆਦਾ ਉਹਨਾਂ ਦੀ ਪਕੜ ਹੈ ਆਯੁਰਵੇਦ ਤੇ ਆਰਗਨ ਥੈਰੇਪੀ ਦੇ ਵਿੱਚ, ਸ਼ੌਕ ਹੀ ਆ ਉਹਨਾਂ ਦਾ। ਵੈਸੇ ਉਹ ਡਾਕਟਰ ਨਹੀਂ, ਐਜੂਕੇਸ਼ਨਿਸਟ ਰਹੇ ਨੇ ਮਲੇਰਕੋਟਲੇ ਕਾਲਜ ਦੇ। ਬਲਿੰਗ ਸਾਹਿਬ ਦੇ ਸਦਾ ਲੇਖ ਆਉਂਦੇ ਨੇ ਫੇਸਬੁੱਕ ਤੇ। ਉਹ ਕਹਿੰਦੇ ਉਹਦਾ ਕਿਰਪਾ, ਉਹਦੀ ਚੀਜ਼ਾਂ ਢਕੀਆਂ ਰਹਿੰਦੀਆਂ, ਜਿੱਦਣ ਕਿਰਪਾ ਤੋਂ ਪਰਾਂ ਹੋ ਜਾਂਦਾ ਹੈ ਤਾਂ ਫੇਰ ਵੀ ਕਿਰਪਾ, ਉਹਨੇ ਕਿਸੇ ਤਰੀਕੇ ਨਾਲ ਸਾਨੂੰ ਲੈ ਕੇ ਜਾਣਾ, ਛੇਤੀ ਲੈ ਕੇ ਜਾਣਾ ਜਾਂ ਅੱਗੇ ਲੈ ਕੇ ਜਾਣਾ। ਉਹ ਅੰਦਰੋਂ ਨਿਕਲਣ, ਹੋਰ ਕੈਂਸਰ ਕਿਹੜਾ ਫੜ ਕੇ ਕੋਈ ਮੂੰਹ ਚ ਪਾ ਦਿੰਦਾ, ਭੱਜੇ ਜਾਂਦੇ ਨੇ, ਖੜੀ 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 ਤੇਰੇ ਪਾਈਏ। ਯਾਰ ਜ਼ੈਡਾ ਰੋਡਰਿਗਸ ਨੂੰ ਜੇ ਤੁਸੀਂ ਮਾੜਾ ਜਿਹਾ ਵੇਖੋ, ਜਿਹੜਾ ਕੁਛ ਉਹਨੇ ਲਿਖਿਆ, ਕਿਤਾਬਾਂ ਲਿਖੀਆਂ ਉਹਨੇ, ਤੇ ਧਰਤੀ ਹਿਲਦੀ ਧਰਤੀ, ਇੰਨਾ ਪੈਸਾ ਉਹਦੇ ਕੋਲ, ਸਿਰਫ ਕੱਪੜੇ ਡਿਜ਼ਾਈਨ ਤੇ ਬਲੌਗਰ ਸੀ, ਉਹ ਫੈਸ਼ਨ ਡਿਜ਼ਾਈਨਰ ਸੀ, ਤੇ ਉਹਨੇ ਆਹ ਚੀਜ਼ਾਂ ਲਿਖੀਆਂ ਵੀ ਆਹ ਕੁਛ ਮੇਰੇ ਨਾਲ ਹੋ ਰਿਹਾ। ਤੇ ਜ਼ਿੰਦਗੀ ਦੇ ਵਿੱਚ ਇਸ ਗੱਲ ਤੇ ਸਾਨੂੰ ਆਉਣਾ ਚਾਹੀਦਾ ਵੀ ਪੈਸੇ ਵਾਲੇ ਦਾ ਯਾਰ ਪ੍ਰਭਾਵ ਨਾ ਹੋਣਾ ਚਾਹੀਦਾ ਤੁਹਾਡੇ ਤੇ। ਇਹ ਬਹੁਤ ਜ਼ੋਰ ਲਾਉਣਾ, ਪ੍ਰਭਾਵ ਚ ਅਸੀਂ ਆ ਜਾਂਦੇ ਕਿਸੇ ਤੱਥ ਚ, ਕੱਪੜੇ। ਹੁਣ ਪ੍ਰੋਬਲਮ ਅੱਗੇ ਬੀਬੀਆਂ ਸੂਟ ਦੇਖਦੀਆਂ, ਹੁਣ ਬੰਦੇ ਨੂੰ ਐਡੀ ਬਿਮਾਰੀ ਪੈ ਗਈ, ਪੈਰਾਂ ਤੋਂ ਲੈ ਕੇ ਸਿਰ ਤੱਕ ਬੰਦਾ ਦੇਖਦਾ ਪਹਿਲਾਂ ਉਹ ਸ਼ੂ ਕਿਹੜੀ ਕੰਪਨੀ ਦੇ ਨੇ, ਸੂਟ ਕਿਹੜਾ ਹੈ, ਹੱਥ ਤੇ ਘੜੀ ਕਿਹੜੇ ਦੀ ਲਾਈ ਹੋਈ ਹੈ, ਕਿਹੜੀ ਕੰਪਨੀ ਦੀ ਲਾਈ ਹੋਈ, ਇਹ ਕਿੰਨੇ ਦੀ ਹੋਊ। ਰੋਲੈਕਸ ਆ, ਰੈਡੋ ਤਾਂ ਹੁਣ ਕਿਤੇ ਜਾ ਕੇ ਲੱਗੀਆਂ, ਰੋਲੈਕਸ ਕਿੰਨੇ ਦੀ ਹੋਊ। ਗਲਤੀ 2 ਨੰਬਰ ਦੀ ਤਾਂ ਨਹੀਂ ਲਾਈ ਹੋਈ, ਚੀਨ ਵਾਲੀ ਕਾਉਂਟਰਫਿਟ। ਇੱਥੇ ਹਮ ਪਿਆਲਿਆਂ ਨੂੰ, ਹਮ ਨਿਵਾਲਿਆਂ ਨੂੰ ਘਰੇ ਤੁਸੀਂ ਪ੍ਰਸ਼ਾਦਾ ਛਕਣ ਸੱਦੋ, ਉਹ ਤੁਹਾਡੀ ਘੜੀ ਦੇਖ ਕੇ ਨਾਲ ਨੂੰ ਕਹਿੰਦੇ ਘੜੀ ਅਸਲ ਲੈ ਦੇ, ਜਿਵੇਂ ਆਪ ਖਰੀਦ ਕੇ ਲਿਆਂਦੀ ਹੁੰਦੀ ਹੈ। ਜਾਣੀ ਐਡਾ ਸਾੜਾ ਹੈ, ਮਤਲਬ ਅਸੀਂ ਕਿੱਧਰ ਨੂੰ ਚੱਲ ਪਏ। ਕਾਰ ਫੇਰ ਅਗਲਾ ਕਹਿੰਦਾ ਹੌਲੀ ਹੌਲੀ ਪੈਰ ਥੱਲੇ ਤੱਕ ਦੇਖੀ, ਚਲਾ ਕੇ ਕੀ ਲੈ ਕੇ ਆਇਆ ਹੈ। ਹੁਣ ਤਾਂ ਅੱਗੇ ਕਰੋਲਾ LE 3000 ਤੇ ਕਰੋਲਾ ਚ ਬੜਾ ਰੌਲਾ ਸੀ। LE 3000 ਤੋਂ ਕਹਿੰਦੇ ਲੈ ਹੁਣ ਤਾਂ ਕਰੋਲਾ ਲੈਣ ਲੱਗ ਗਏ, ਅਮੀਰ ਹੋ ਗਿਆ ਬਾਈ ਸਿਆ, ਹੁਣ ਕੈਮਰੀ ਲੈ ਲਈ ਤੂੰ। ਹੁਣ ਗੱਲ ਚੱਲਦੀ ਬੈਂਟਲੀ ਮੰਟੇਗਾ ਸ਼ਾਇਦ, ਮੈਨੂੰ ਤਾਂ ਨਾਂ ਵੀ ਨਹੀਂ ਆਉਂਦਾ, ਇੱਕ ਆਪਣੇ ਕਿਹੜੀ ਆ ਉਹ ਰੂਲਸ ਜੀ, ਮੈਂ ਤਾਂ ਰੋਲਸ ਰੋਇਸ ਕਹਿੰਦੇ ਨੇ ਸ਼ਾਇਦ, ਉਹਦਾ ਕਹਿੰਦੇ ਟਰੱਕ ਆ ਇੱਕ 7 ਲੱਖ ਦਾ। ਤੁਸੀਂ ਉੱਪਰ ਚਾੜਨਾ ਫਿਰ, ਜੇ 7 ਲੱਖ ਦਾ ਲੈ ਲਿਆ, ਬੰਦੇ ਤਾਂ ਬਣੇ ਨੇ ਨਾਲ ਥੱਲੇ, ਲੈ ਲਿਆ ਤਾਂ ਲੈ ਲਿਆ, ਜਿਹਦੇ ਘਰੇ ਆ ਤੇ ਉਹਨੂੰ ਮੁਬਾਰਕ ਆ। ਉਹ ਕਾਹਦੇ ਲਈ ਲੋਕ ਦਬਸ਼ ਪਾਉਂਦੇ ਨੇ, ਇੰਨੇ ਦਾ ਲਿਆ ਤੇ ਇੰਨੇ ਦਾ ਲਿਆ ਦੱਸ ਕੇ ਲੋਕਾਂ 'ਚ ਨਵੀਂ ਬਹਿਸ ਛੇੜਦੇ ਨੇ। ਕੀ ਚੀਜ਼ ਇਹ ਕੀ ਪ੍ਰਭਾਵਿਤ ਕਰ ਦੂ। ਜਿਨ੍ਹਾਂ ਨੇ ਸਾਨੂੰ ਵੇਖਿਆ ਹੋਇਆ ਨੰਗ ਹੰਡਾਉਂਦਿਆਂ ਨੂੰ, ਉਹਨਾਂ ਨੂੰ ਮਹਿੰਗੇ ਟਰੱਕ ਕੀ ਦਿਖਾ ਦੇਣਗੇ, ਕੀ ਕਰ ਦੇਣਗੇ ਸਾਨੂੰ। ਸਸੀ ਪਰਿਵਾਰ ਦੇ ਵਿੱਚ ਨਾ ਪੈਸੇ ਦੇ ਵਿੱਚ ਬਹੁਤ ਹੋ ਗਈ। ਅੱਜ ਤੁਹਾਨੂੰ ਜ਼ੈਡਾ ਰੋਡਰਿਗਸ ਦੀਆਂ ਗੱਲਾਂ ਸੁਣਾਈਆਂ, ਉਹ ਐਂ ਕਹਿ ਕੇ ਗਈ ਜਾ, ਸਾਲ ਦੇ ਵਿੱਚ ਡਾਇਗਨੋਜ਼ ਹੋਈ, 17 ਚ 18 ਚ ਚੱਕ ਲੋ ਹੋ ਗਈ। ਜਾਣ ਤੋਂ ਪਹਿਲਾਂ ਮੇਰੇ ਡਾਕਟਰ ਨੇ ਨੋਟ ਕਰਾ ਲਿਆ, ਆਟੋਗ੍ਰਾਫ ਗਏ ਮੇਰੇ, ਡਨ। ਹੁਣ ਡੀਟੇਲ ਚ ਪੜਿਆ, ਕਹਿੰਦੀ ਮੈਂ ਪੈਰਿਸ ਠਹਿਰੀ ਹੋਈ ਇੱਕ ਰਾਤ ਚ ਹੋਟਲ ਦੇ ਵਿੱਚ, ਕਹਿੰਦੀ ਮੇਰੇ ਚੈੱਕ ਇਨ ਕੀਤਾ ਮੇਰੇ ਸਟਾਫ ਨੇ ਤੇ ਸਾਰਾ ਕੁਛ। ਰਾਤ ਨੂੰ ਮੈਨੂੰ ਉੱਥੇ ਨੀਂਦ ਨਾ ਵਧੀਆ ਗਈ, 7 ਸਟਾਰ ਚ। ਉਹ ਕਹਿੰਦੀ ਨੈਕਸਟ ਮੈਂ ਇੱਕ ਵੀਕ ਦਾ, ਕਹਿੰਦਾ ਮੂਵ ਫਰੋਮ ਹੀਅਰ, ਇੱਥੋਂ ਲੈ ਕੇ ਚਲੋ ਮੈਨੂੰ, ਮੈਂ ਨਹੀਂ ਰਹਿਣਾ ਇੱਥੇ। ਉਹ ਕਹਿੰਦੇ ਵੀ ਆਪਣਾ ਬੁਕਿੰਗ ਕੀਤੀ, ਪੈਸੇ ਨਹੀਂ ਇਹਨਾਂ ਨੇ, ਕਹਿੰਦਾ ਉਹਨੂੰ ਦੇ ਦਿਓ ਇਹਨਾਂ ਨੂੰ ਜਿਹੜਾ ਕੁਛ ਮੰਗਦੇ ਆ, ਪਰ ਇਹ ਇੱਥੇ ਨਹੀਂ ਰਹਿਣਾ। ਸੋ ਇਹ ਗੱਲਾਂ ਜਿਹੜੀਆਂ ਜ਼ਿੰਦਗੀ ਦਾ ਸੱਚ ਇਹ ਹੈ ਕਿ ਬੰਦੇ ਨੂੰ ਸਥਿਰ ਹੋਣਾ ਚਾਹੀਦਾ, ਗਰਾਊਂਡਡ ਰਹਿਣਾ ਚਾਹੀਦਾ ਬਹੁਤ। ਪੈਰ ਜਿਹੜਾ ਛੱਡਣ ਵਾਲੀ ਕਹਾਣੀ ਹੈ ਨਾ ਭਾਈਚਾਰੇ 'ਚ, ਉਹ ਬਹੁਤ ਆਮ ਹੋ। ਪੈਸਾ ਹੋਇਆ ਨਹੀਂ ਤੇ ਅਸੀਂ ਥੱਲੇ ਲੱਗੇ ਨਹੀਂ ਬਸ। ਅੱਛਾ, ਫੇਰ ਕਰਪਟ ਬੰਦਿਆਂ ਦੇ, ਕਰੁੱਕ ਬੰਦਿਆਂ ਦੀਆਂ ਪ੍ਰਾਪਰਟੀਆਂ, ਉਹਨਾਂ ਦਾ ਰਹਿਣ ਸਹਿਣ ਦਾ ਢੰਗ ਅਸੀਂ ਵਡਿਆਉਂਦੇ ਹਾਂ ਇਕੱਠ। ਉਹ ਤੈਨੂੰ ਨਹੀਂ ਪਤਾ ਆ ਬਹੁਤ ਬਿਲਡਿੰਗਾਂ ਕੈਲਗਰੀ ਲੈ ਗਿਆ, ਨਾ ਹੁਣ ਕੈਲਗਰੀ ਦਾ ਪਤਾ, ਨਾ ਸਾਨੂੰ ਕਹਾਣੀ ਪਤਾ। ਦੱਸ ਹੁਣ ਕੈਲਗਰੀ ਕਿਹੜੀ ਤੂੰ ਜਾ ਕੇ ਮਰਦਮਸ਼ੁਮਾਰੀ ਕਰਕੇ ਆਇਆ, ਤੈਨੂੰ ਪਤਾ ਉਹਦੀਆਂ ਬਿਲਡਿੰਗਾਂ ਨੇ, ਐਵੇਂ ਘੜੀਸਾ ਬੰਨੀ ਜਾਣਾ। ਬਹੁਤ ਪੈਸਾ ਕਹਿੰਦੇ ਤਾਂ ਕਾਲੇ ਜਿਹੜੇ ਨਾ ਗਾਰਬੇਜ ਬੈਗ ਨੇ, ਉਹਨਾਂ 'ਚ ਨੋਟਾਂ ਦੀ ਨੋਟ ਭਰ ਭਰ ਕੇ ਸਾਰੇ ਬੈੱਡ ਜਿਹੜੇ ਇਹਦੇ ਬਾਕਸ ਬਣੇ ਉਹਨਾਂ 'ਚ ਥੁੰਨੇ ਪੈਣ ਲੱਗਾ ਸੀ। ਜ਼ੁਲਮ ਨਹੀਂ ਹੋ ਗਿਆ। ਇਹੀ ਪ੍ਰਭਾਵ ਤੇ ਉਹ ਅਸੀਂ ਸੁਣ ਕੇ ਨਾ ਫਿਰ ਉਹਨੂੰ ਹਰ ਮਾਪਦੰਡ ਤੇ ਲਾਉਂਦੇ ਆ, ਐਵਰੀ ਫੀਲਡ।
ਗੱਲਬਾਤ ਜੇ ਤੁਸੀਂ ਵੀ ਕਰਨੀ ਹੋਵੇ ਪਲੀਜ਼ ਕਾਲ ਇਨ। ਕਈ ਵਾਰ ਮੈਂ ਹੀ ਲੱਗਿਆ ਰਹਿਣਾ, ਤੁਸੀਂ ਵੀ ਜਦ ਤੁਹਾਨੂੰ ਜੀ ਕਰੇ ਫੋਨ ਕਰ ਲਿਆ ਕਰੋ। ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾ ਨਹੀਂ ਹੈ ਵੀ ਲਾਈਨਾਂ ਖੋਲਤੀਆਂ ਲਾਈਨਾਂ ਬੰਦ ਕਰਤੀਆਂ, ਜਿਵੇਂ ਚੁਆਰੇ ਦੀ ਚਾਕੀ ਹੁੰਦੀ ਹੈ ਨਾ, ਅੰਦਰ ਝਾਂਜਰਾਂ ਦੀ ਛਣਕਣ ਬਾਹਰ ਜਾਂਦੀ ਹੁੰਦੀ ਹੈ, ਖੁੱਲੀਆਂ ਹੁੰਦੀਆਂ ਨੇ ਲਾਈਨਾਂ। ਬਿਨਾਂ ਲਾਈਨਾਂ ਤੋਂ ਫਿਰ ਜਿੱਦਣ ਨਹੀਂ ਤੁਹਾਡੀਆਂ ਕਾਲਸ ਆਉਂਦੀਆਂ ਫਿਰ ਰਿੰਗਦੇ ਆ। ਕਾਲ ਕਰੋ, ਛੇਤੀ ਛੇਤੀ ਕਾਲ ਕਰੋ, ਕਾਲ ਨਹੀਂ ਜਦ ਮਰਜ਼ੀ ਕਰੋ, ਖੁੱਲੀਆਂ ਲਾਈਨਾਂ। ਸਾਬਰੀਕ ਸਿੰਘ ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਸਟੋਰੀ ਸੁਣਾਈ, ਜਿੱਦਾਂ ਮਤਲਬ ਹੂਬਹੂ ਮੈਨਾਂ ਜਿੱਦਾਂ ਮੈਂ ਇਹਨੂੰ ਫੀਲ ਕੀਤਾ ਕਿ ਸਾਡੇ ਨਾਲ ਜਿੱਦਾਂ ਇਹੀ ਹੋਈ ਆ। ਮੇਰੇ ਫਾਦਰ ਸਾਹਿਬ ਹਸਪੀਟਲਾਈਜ਼ ਹੋਏ, ਉੱਥੇ ਤਕਰੀਬਨ 60 ਦਿਨ ਹਸਪੀਟਲ 'ਚ, ਤੇ ਜਿੰਨੀ ਉਹਨਾਂ ਨੇ ਮੈਨੂੰ ਲੱਗਦਾ ਹਾਰਡ ਵਰਕ ਕੀਤੀ ਨਾ ਆਪਣੀ ਲਾਈਫ 'ਚ, ਦਿਹਾੜੀ ਕਰ ਕਰਕੇ ਜੋਬ ਤੋਂ ਇੰਨੇ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਆ ਬਾਅਦ ਵਿੱਚ, ਤੇ ਹਸਪੀਟਲ 'ਚ ਪੇਪਰ ਤੇ ਲਿਖ ਕੇ ਦੱਸ ਰਹੇ ਸੀਗੇ ਸਾਨੂੰ ਕਿ ਉਹਦੇ ਬਾਰੇ ਦੱਸੋ ਮੈਨੂੰ ਕੀ ਆ ਤੇ ਉਹ ਕਿੱਦਾਂ ਆ। ਮਤਲਬ ਕਿ 56 ਡੇਜ਼ ਜਿੱਦਾਂ ਉਹਨੇ ਆਪਣਾ ਫੂਡ ਨਹੀਂ ਖਾਧਾ, ਕੋਈ ਕੁਛ ਨਹੀਂ ਖਾਧਾ, ਜੋ ਪਾਈਪ ਰਾਹੀਂ ਚਲ ਗਿਆ ਉਹ ਚਲ ਗਿਆ ਨਾ। ਮਤਲਬ ਕਿ ਜ਼ਿੰਦਗੀ ਦਾ ਉੱਥੇ ਜਾ ਕੇ ਫੀਲ ਹੋਇਆ ਵੀ ਜ਼ਿੰਦਗੀ ਅਸਲ 'ਚ ਹੈ ਕੀ ਆ। ਮਤਲਬ ਕਿ ਸਭ ਝੂਠੇ ਆ, ਦਿਖਾਵੇ ਆ, ਸਾਰਾ ਕੁਛ ਉਹ ਕਮਾਇਆ ਬਣਾਇਆ ਸਾਰਾ ਕੁਛ ਇੱਥੇ ਹੀ ਛੱਡ ਕੇ। ਮਤਲਬ ਕਿਹਾ ਕਿ 56 ਦਿਨ ਜ਼ਿੰਦਗੀ ਦੇ ਉਹ ਖਾਣ ਲਈ ਤਰਸੇ ਰਹੇ ਤੇ ਮਤਲਬ ਕਿ ਮੈਨੂੰ ਕੁਛ ਖਾਣ ਨੂੰ ਦੇ ਦਿਓ ਨਾ, ਉਹਨਾਂ ਦੀ ਸਿਹਤ ਨਾ ਜਿੱਦਾਂ। ਥੈਂਕ ਯੂ ਭਾਜੀ, ਬਸ ਕੋਲੋਂ ਦੇਖਿਆ, ਤੁਸੀਂ ਕੋਲੋਂ ਦੇਖਿਆ। ਬਿਲਕੁਲ ਸਾਮਰੀਕ ਸਿੰਘ ਥਿੰਦ ਤੇ ਉਹ ਭਾਈ ਸਾਹਿਬ ਨੇ ਜਦ ਇਹ ਕੋਵਿਡ 'ਚ ਉੱਥੇ ਗਏ, ਉਧਰੋਂ ਫਲਾਈਟ ਨਾ ਮਿਲੇ, ਇੱਧਰੋਂ ਫਿਰ ਇਹਨਾਂ ਲਈ ਆਪਾਂ ਰੌਲਾ ਪਾਇਆ ਸੀ ਵੀ ਉਹ ਫਲਾਈਟਾਂ ਲੋਕਾਂ ਰਹਿ ਗਏ ਉੱਥੇ, ਜਾਂ ਕਹਿੰਦੇ ਲੈ ਉਹ ਫੇਰ ਕਰਨ ਕੀ ਗਏ ਨੇ। ਸੁਣ ਲਿਆ ਤੁਸੀਂ, ਇਹਦੇ ਕਰਕੇ ਬੰਦੇ ਜਾਂਦੇ ਆ। ਮੋਰਗੇਜ ਇੱਥੇ ਖਰਾਬ ਹੋ ਗਈ, ਉਧਰੋਂ ਫਲਾਈਟਾਂ ਬੰਦ ਕਰਤੀਆਂ। ਇੱਕ ਦਿਨ ਦਾ ਨੋਟਿਸ ਟਰੂਡੋ ਸਾਹਿਬ ਨੇ ਦੇ ਗਿਆ, ਦੇਸ਼ ਬੰਦ ਆ। ਹੁਣ ਵੀ ਬਰਬਾਦੀ ਹੈ। ਸਿੱਧੀਆਂ ਫਲਾਈਟਾਂ ਚੀਨ ਤੋਂ ਆਉਂਦੀਆਂ, ਹਾਂਗਕਾਂਗ ਤੋਂ ਭਰੀਆਂ, ਜਿੱਥੋਂ ਲੰਬਰ ਇੰਡਸਟਰੀ ਜਿੰਨੇ ਪੈਸੇ ਆਉਣੇ ਨੇ ਭਾਰਤ 'ਚੋਂ, ਉਹਨਾਂ ਦੇ ਜਵਾਕ ਰੁਲਦੇ ਫਿਰਦੇ ਨੇ। 4500 4200 ਆ ਜਾ ਮੈਕਸੀਕੋ ਉੱਤਰ ਜਾ, ਅੱਜ ਇੱਥੇ ਉੱਤਰ ਜਾ। ਆ ਪਿਛਲੇ ਦਿਨ ਹੀ ਭੁਚਾਲ ਆਇਆ ਸੀ, ਬਚ ਕੇ ਸ਼ੁਕਰ ਹੈ ਕਿਤੇ ਏਅਰਪੋਰਟ ਦੇ ਸਿਟੀ 'ਚ ਨਾ ਆ ਗਿਆ। 7 ਸੀ ਰੈਕਟਰ ਸਕੇਲ ਤੇ ਜੇ ਉੱਥੇ ਕੋਈ ਕੈਜੂਅਲਟੀ ਹੋ ਜਾਂਦੀ, ਸਰਕਾਰ ਨੇ ਪਤਾ ਕੀ ਕਹਿਣਾ, ਅਸੀਂ ਕਿਹੜਾ ਕਿਹਾ ਸੀ ਬਾਹਰ ਮੈਕਸੀਕੋ ਆ ਜਾਓ। ਇੱਥੇ ਪੁੱਛਦਾ ਕੋਈ ਤੁਹਾਨੂੰ? ਕਿਸ ਤਰ੍ਹਾਂ ਦੇ ਡਿਸੀਜ਼ਨ ਕਿਵੇਂ ਲਏ ਜਾਂਦੇ ਨੇ? ਇਹ ਇੱਕ ਵੱਡਾ ਇਸ਼ੂ ਹੈ, ਪਹਿਰਾ ਦੇਣ ਦੀ ਲੋੜ ਹੈ। ਅਸੀਂ ਹੱਥੋਂ ਚੀਜ਼ਾਂ ਦੇ ਦਿੱਤੀਆਂ ਤੇ ਅਗਲੇ ਮਰਜ਼ੀ ਕਰਦਾ। ਬਾਲ ਦੀ ਕੀ ਔਕਾਤ, ਗੇਂਦ ਦੀ ਕੀ ਔਕਾਤ ਆ ਵੀ ਉਹ ਕਹੇ ਹਾਕੀ ਵਾਲੇ ਨੂੰ ਵੀ ਹਿੱਟ ਮੇਰੇ ਸੌਲੀ ਮਾਰੀ। ਉਹ ਤਾਂ ਹਾਕੀ ਵਾਲੇ ਦੇ ਹੱਥ 'ਚ ਹੈ ਵੀ ਉਹਨੇ ਕਿਵੇਂ ਛੱਡਣੀ ਆ। ਖੁੱਲੇ ਹੱਥ ਨਾਲ ਛੱਡਣੀ ਆ, ਮੋਢੇ ਤੋਂ ਉੱਪਰ ਲੈ ਕੇ ਥੱਲੇ ਛੱਡਣੀ। ਜਿਹੜੀ ਆ ਗੇਂਦ ਨਾ ਬਣੋ ਗੇਂਦ। ਸੰਧੂ ਤੇ ਸਰਾ ਮੌਰਗੇਜ 778 552 66 68 778 241 33 42। ਬੈਂਕਾਂ ਜਾਂ ਲੋਨ ਨਹੀਂ ਦਿੰਦੀਆਂ ਤਾਂ ਸੰਧੂ ਤੇ ਸਰਾ ਮੌਰਗੇਜ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਐਬਸਪੋਰਟ 'ਚ 778 552 66 68 778 241 33 42। ਰੈਜ਼ੀਡੈਂਸ਼ੀਅਲ ਕਮਰਸ਼ੀਅਲ ਕੰਸਟਰਕਸ਼ਨ ਮੌਰਗੇਜ ਤੇ ਮਦਰ ਇੰਡੀਆ ਦੇ ਪ੍ਰੋਡਕਟਸ। ਸ਼ੁਕਲਾ ਜੀ 48 ਵਰੇ ਹੋ ਗਏ। ਇੱਕੋ ਹੀ ਜਿਹੜਾ ਮੇਨ ਸਟਰੀਟ, ਮੇਨ ਤੇ 49, ਮੇਨ ਤੇ 47 ਦੇ ਸੰਨ 'ਚ ਅਲੱਗ-ਅਲੱਗ ਬਿਜ਼ਨਸ। 48 ਵਰੇ ਹੋ ਗਏ। ਹੁਣ ਮਦਰ ਇੰਡੀਆ ਦਾ ਸਮਾਨ ਜਿਹੜਾ ਵੀ ਤੁਹਾਨੂੰ ਘਰ ਲਈ ਚਾਹੀਦਾ ਹੋਵੇ, ਸਿਹਤ ਲਈ ਚਾਹੀਦਾ ਹੋਵੇ, ਆਯੁਰਵੈਦਿਕ ਜੜੀਆਂ ਬੂਟੀਆਂ, ਸਕਿਨ ਪ੍ਰੋਡਕਟ, ਸਿਰੇ ਦੀ ਕਹਾਣੀ ਜਿਹੜੀ ਹੇਅਰ ਡਾਈ, ਸ਼ੈਂਪੂ, ਬੋਟਲ 'ਚ ਆਉਂਦਾ ਤੇ ਬਣਿਆ ਬਣਾਇਆ ਸਾਰੇ ਮਦਰ ਇੰਡੀਆ ਹੁਣ ਕੈਲੀਫੋਰਨੀਆ 'ਚ। ਮਨਪ੍ਰੀਤ ਸਿੰਘ ਮਾਨ 925 895 4208। ਕੋਈ ਵੀ ਸਮਾਨ ਤੁਹਾਨੂੰ ਚਾਹੀਦਾ ਹੋਵੇ 9258954208 ਮਦਰ ਇੰਡੀਆ। ਤੇ ਸਟਾਕਟਨ 'ਚ ਇੰਡੀਆ ਗੇਟ ਜਿਹੜਾ ਗਰੋਸਰੀ ਸਟੋਰ ਆ, ਉੱਥੋਂ ਵੀ ਸਮਾਨ ਮਦਰ ਇੰਡੀਆ ਦਾ ਹੁਣ ਮਿਲਦਾ। ਲਾਈਨ ਨੰਬਰ 2 KP। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਮਸਕਾਰ। ਨਮਸਕਾਰ ਜੀ। ਹੈਲੋ। ਹਾਂਜੀ ਹਾਂਜੀ KP ਜੀ। ਸਰ ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ। ਮੇਰੀ ਆਵਾਜ਼ ਠੀਕ ਆ ਰਹੀ ਤੁਹਾਨੂੰ? ਹਾਂਜੀ ਬਿਲਕੁਲ ਆ ਰਹੀ ਹੈ ਸਰ। ਬਿਲਕੁਲ ਸਰ ਆ ਰਹੀ ਹੈ। ਠੀਕ ਬੋਲੋ ਜੀ। ਓਕੇ ਗੁੱਡ ਗੁੱਡ ਗੁੱਡ। ਓਕੇ, ਮੇਰੀ ਆਵਾਜ਼ ਸੁਣਨੀ ਚਾਹੀਦੀ ਹੈ ਤੁਹਾਨੂੰ। ਤੁਹਾਡੀ ਆਵਾਜ਼ ਤਾਂ ਜੋ ਮੈਂ ਦੇਖ ਲਈ ਸਾਰੀ। ਤੇ ਸਰ ਗੱਲ ਪਤਾ ਕੀ ਹੈਗੀ ਆ, ਜਿਹੜਾ ਆਪਾਂ ਟੌਪਿਕ ਲਗਾਇਆ ਹੋਇਆ ਹੈ,
ਤੇ ਜਦੋਂ ਬੰਦਾ ਇਹ ਚੜ੍ਹਤ ਦੇ ਉੱਪਰ ਹੁੰਦਾ ਨਾ ਜੀ, ਉਦੋਂ ਕੁਛ ਨਸ਼ਾ ਹੋਰ ਹੁੰਦਾ। ਜੋ ਚੜ੍ਹ ਤੇ ਪਹੁੰਚ ਕੇ ਇਹ ਲੋਕਾਂ ਨਾਲ ਇਹ ਕੁਛ ਹੁੰਦਾ, ਜੋ ਦੱਸਿਆ ਉਹ ਫਲਾਣੇ ਨਾਲ ਇਹ ਹੋਇਆ, ਇਹ ਹਸਪੀਟਲ ਜਾਈਏ ਹੋਇਆ, ਉਹ ਇੱਕ ਸੈਪਰੇਟ ਇਸ਼ੂ ਹੈਗਾ ਇਹ। ਮੈਂ ਇਹ ਸਟਾਰਟ ਕਰਦਾ ਜੀ ਤੁਹਾਨੂੰ ਆਪਣੀ ਲਾਈਫ ਦਾ। ਆਈ ਐਮ 73 years old and working as a security. ਹੈਲੋ ਜੀ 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 ਸੁਣਦਾ। ਮੈਂ ਆਪਣੀ ਸਿਕਿਉਰਿਟੀ ਦੀ ਜੌਬ ਤੇ ਸੀਗਾ ਇੱਕ ਦਿਨ ਜੀ। ਆਪਣੇ ਪੰਜਾਬੀ ਲੜਕੇ ਰਾਤ ਨੂੰ ਮੈਨੂੰ ਉਹ ਅੰਕਲ, ਮੈਂ ਕਦੀ ਇਹ ਲੈਂਗੁਏਜ ਦਾ ਰੂਟੀਨ ਨਾ ਇੰਡੀਆ 'ਚ ਨਾ ਕੁਛ ਆਇਆ ਹੈ। ਮੈਨੂੰ ਲੈਕਚਰਰ ਓਵਰ ਦੇਅਰ ਇਨ ਫਿਜ਼ਿਕਸ ਇਨ ਇੰਡੀਆ। ਮੈਂ ਕਿਹਾ ਸ਼ਾਇਦ ਮੈਨੂੰ ਕਿਸੇ ਹੋਰ ਨੂੰ ਕਹਿ ਰਿਹਾ ਇਹ। ਮੈਂ ਨਿਕਲ ਗਿਆ, ਗੁਜ਼ਰ ਗਿਆ ਉਹਦੇ ਸਾਹਮਣੇ। ਉਹ ਅੰਕਲ ਮੈਂ ਤੈਨੂੰ ਬੁਲਾ ਰਿਹਾ। ਉਹ ਵਾਹ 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 ਵਾਹ। ਮੈਂ ਪਿੱਛੇ ਮੁੜ ਕੇ ਦੇਖਿਆ, ਹੋਰ ਅੰਕਲ ਕਿੱਦਾਂ? ਓਕੇ ਆਲ ਰਾਈਟ। ਮੈਂ ਕਿਹਾ ਜਵਾਨੀ ਦੀ ਉਮਰ ਹੈਗੀ ਆ, ਪਰ ਇਹ ਇਸ ਨੌਨਸੈਂਸ ਲੈਂਗੁਏਜ। ਮੈਂ ਕਿਹਾ ਬੇਟੇ ਕਿਆ ਬਾਤ ਹੈ? ਕਹਿੰਦਾ ਤੁਹਾਡੇ ਕੋਲ ਇਹ ਹੈਗਾ ਨਾ, ਮਤਲਬ ਉਹਨਾਂ ਨੇ ਥੋੜਾ ਜਿਹਾ ਮਤਲਬ ਕਿ ਵੈਪਨ ਟਾਈਪ ਮੈਨੂੰ ਸਿੱਧੀ ਮੈਂ ਇਹ ਗੱਲ ਤਾਂ ਪਿਸਟਲ ਸੀਗੀ ਉਹਨਾਂ ਕੋਲ। ਕਹਿੰਦੇ ਹੈਗਾ ਜੀ ਤੁਸੀਂ ਸਿਕਿਉਰਿਟੀ ਕਰਦੇ ਹੋ? ਮੈਂ ਕਿਹਾ ਵੀ ਆਰ ਨਾਟ ਰਾਈਟ ਟੂ ਕੀਪ ਇਟ ਵਿਦ ਅਸ। ਕਹਿੰਦੇ ਲਓ ਸਾਡੇ ਕੋਲੋਂ ਲਓ। ਜਸਟ ਸੀ ਇਹ ਉਸ ਪੀਰੀਅਡ ਦੀ ਮੈਂ ਗੱਲ ਕਰ, ਜੋ ਰਾਈਜ਼ ਕਰਦੇ ਨੇ, ਜੋ ਆਫਰ ਜਾਂਦੇ ਪੈਸੇ ਨਾਲ ਬੰਦੇ, ਇਹ ਹਰਕਤਾਂ ਕਰਦੇ ਹੈਗੇ ਜੀ। ਤਾਂ ਉਹ ਸਟੇਜ ਤੇ ਪਹੁੰਚ ਕੇ ਇਹਨਾਂ ਲੋਕਾਂ ਨਾਲ ਇਹ ਹਾਲ ਹੁੰਦਾ ਬਾਅਦ ਦੇ ਵਿੱਚੋਂ ਕਿ ਰੋਟੀ ਸਾਹਮਣੇ ਪਈ ਹੁੰਦੀ, ਖਾਂਦਾ ਹੁਕਮ ਨਹੀਂ ਹੁੰਦਾ ਜੀ। ਵਾਹ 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 ਵਾਹ, ਧੰਨਵਾਦ ਬਹੁਤ ਬਹੁਤ। ਥੈਂਕ ਯੂ। ਇਹ ਗੱਲ ਧੰਨਵਾਦ ਜੀ ਸਾਰਿਆਂ ਦਾ ਪ੍ਰੋਗਰਾਮ ਸੁਣ ਲਈ। ਰੱਬ ਰੱਖਾ।